सर ये दिल दियां गल्लां दा मेज़बान कुलमोहन सिंह राजस्थान से चढ़दी कला टाइम टीवी नॉर्थ अमेरिका के दर्शकों ते सिखी चैनल के दर्शकों नूं जी आया आखदा हां। असी हर एपीसोड दे विचकार एक कोशिश करते हैं कि आप जी नूं किसी ना किसी ऐसी शख्सियत ना मिलाइए जिहड़ी शख्सियत ने जिंदगी दे विचकार जिहड़ी सफलता दीआं सीढ़ियां जिहड़ियां चढ़ियां ने और जिहड़ियां सफलता दीआं सीढ़ियां जे चढ़ रहे ने उन्होंने जिंदगी दे विचकार किस तरीके दीआं मुश्किलां आईआं, किस तरीके दे उन्होंने सफर तय किया और किस तरीके दे नाल उन्होंने अज अपने किसी मुकाम नूं हासिल किया है। अज के जिहड़े मेहमान ने उन्होंने जो तुसीं गलबात करांगे तुसीं देखना कि इन्होंने अपनी आवाज दे नाल अपनी कलम दे नाल और अपनी मेहनत दे नाल जिहड़ी कि जिंदगी दे विच सब तो जरूरी चीज हुंदी है मेहनत और अपनी नम्रता और प्यार दे नाल पूरी अपने समाज के अंदर जिथे विचरते ने इन्होंने जितया है और इस जित के पिछे की उन्होंने राज सी किवें जित हासिल की है किवें आम आदमी और दर्शको तुसी और असी सारे जित नूं हासिल कर सकते हैं। अज असी इन्हां कोलों जाणांगे साडे मेहमान ने जिहड़े कि लोगों की आवाज बने ने। लोगों की आवाज बनना ही सब तो औखा जिहा काम है और जिस वेले इंसान लोगों की आवाज बन जाता है तो लोग आवाज बन के वह मनुखता के अंदर विचरना शुरू करता है तो सच जाणियो ये एक भरोसा जिहड़ा हुंदा है वह बड़ा वड्डा तत् हुंदा है जिहड़ा कि उस लोग आवाज नूं बना देता है। उस भरोसे नूं किवें जितया किवें प्राप्त किया उस मेहमान दे कोल आ रहे हैं सरदार अमरजीत सिंह जी सांगा। अमरजीत सिंह जी सांगा जी टोरंटो कैनेडा तो साडे नाल जुड़े हुए ने जी आयां नूं सारा अमरजीत सिंह जी सांगा जी जी बहुत बहुत मेहरबानी सरदार कलमोहन सिंह जी राजा संसी साहब और जिन्ने भी सानूं वेख रहे ने और तुहानूं मेरे वल्लों अदब सत्कार नाल प्यार भरी सत श्री अकाल। बड़े वडमुल्ले विचार तुसीं दित्ते ने जी दिल दीआं गल्लां अज गल्लां दिलों करन दा मौका कदे कदे मिलदा दिल दीआं गल्लां सुणन वाले थोड़े आ ते पर अज जिहड़े साडे वेखण वाले ने ਉਹ ਜ਼ਰੂਰ ਸਾਡੀਆਂ ਗੱਲਾਂ ਨੂੰ ਸੁਣਨਗੇ ਔਰ ਬੋਲ ਜਿਹੜੇ ਨੇ ਆਵਾਜ਼ ਜਿਹੜੀ ਹੈ ਨਾ ਇਹ ਪਰਮਾਤਮਾ ਕਰੇ ਅਤੇ ਫਿਰ ਅੱਗੇ ਵੱਧਦੀ ਹੈ ਕਿਉਂਕਿ ਪਰਮਾਤਮਾ ਤਾਂ ਗੁੰਗਿਆਂ ਨੂੰ ਬੋਲਣ ਲਾ ਦਿੰਦਾ ਜੀ। ਅਸੀਂ ਤਾਂ ਫਿਰ ਵੀ ਉਹਨਾਂ ਨੇ ਜ਼ਬਾਨ ਦਿੱਤੀ ਹੈ ਅਤੇ ਕੋਸ਼ਿਸ਼ ਕਰੀ ਦੀ ਹੈ ਵੀ ਉੱਥੇ ਇੱਕ ਮੂੰਹ ਖੋਲਿਆ ਜਾਵੇ ਜਿੱਥੇ ਬੰਦ ਰੱਖਣ ਤੋਂ ਖੋਲਣਾ ਜ਼ਰੂਰੀ ਹੋਵੇ। ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਜਦੋਂ ਸਿਰ ਤੇ ਡੰਡੀ ਰੱਖੀ ਸੀ ਤੇ ਉਹ ਜੀ ਆਵਾਜ਼ ਬਣ ਕੇ ਮਨੁੱਖਤਾ ਨੂੰ ਇੱਕ ਸੰਦੇਸ਼ ਦੇ ਗਈ ਸੀ ਉਹ ਸੰਦੇਸ਼ ਜਿਹੜਾ ਅੱਜ ਯੁਗਾਂ ਯੁਗਾਂ ਤੱਕ ਜਿਹੜਾ ਹੈ ਸਾਡੇ ਸਾਹਮਣੇ ਰਹੂਗਾ। ਸੋ ਮੈਂ ਹੁਣ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦਾ ਅਮਰਜੀਤ ਸਿੰਘ ਜੀ ਸਾਂਗਾ ਜੀ ਤੁਹਾਡੇ ਦੇ ਨਾਲ ਕਿ ਜਿਸ ਮਿੱਟੀ ਦੇ ਨਾਲ ਇਨਸਾਨ ਜੰਮਾ ਪਲਿਆ ਵੱਡਾ ਹੁੰਦਾ ਹੈ ਉਸ ਮਿੱਟੀ ਦੀ ਖੁਸ਼ਬੂ ਨੂੰ ਜ਼ਿੰਦਗੀ 'ਚ ਇਨਸਾਨ ਭੁੱਲਦਾ ਨਹੀਂ ਹੈ। ਇਨਸਾਨ ਜਿੰਨੀ ਮਰਜ਼ੀ ਸ਼ਿਖਰ 'ਤੇ ਪਹੁੰਚ ਜਾਵੇ ਜਿੱਥੇ ਮਰਜ਼ੀ ਚਲਾ ਜਾਵੇ ਲੇਕਿਨ ਉਹ ਮਿੱਟੀ ਦੀ ਖੁਸ਼ਬੂ ਜਿਹੜੀ ਹੈ ਉਸ ਦੇ ਨਾਲ ਤੁਰੀ ਜਾਂਦੀ ਹੈ ਉਹ ਖੁਸ਼ਬੂ ਉਹਦੇ ਚੋਂ ਜਾਂਦੀ ਨਹੀਂ ਹੈ। ਔਰ ਇਸ ਮਿੱਟੀ ਦੀ ਧਰਤੀ ਤੇ ਟੋਰਾਂਟੋ ਦੀ ਧਰਤੀ ਤੇ ਪਹੁੰਚਣਾ ਇਹਨਾਂ ਦੋਨਾਂ ਮਿੱਟੀਆਂ ਦੇ ਖੁਸ਼ਬੂ ਨੇ ਤੁਹਾਡੀ ਜ਼ਿੰਦਗੀ ਨੂੰ ਕਿਵੇਂ ਸਫ਼ਰ ਤੈਅ ਕਰਾਇਆ ਤੇ ਸਾਨੂੰ ਜਲਦੀ ਦੱਸਣ ਦੀ ਕਿਰਪਾਲਤਾ ਕਰੋ ਜੀ। ਤੁਸੀਂ ਬਿਲਕੁਲ ਸਹੀ ਫਰਮਾਇਆ ਕਿ ਜਿਹੜੀ ਮਿੱਟੀ ਜਦੋਂ ਅਸੀਂ ਛੋਟੇ ਸਾਂ ਨਾ ਉਦੋਂ ਖੇਡਦੇ ਮਿੱਟੀ ਵਿੱਚ ਸਾਂ ਉਦੋਂ ਨਾ ਤਾਂ ਕੋਈ ਇਹ ਵੀਡੀਓ ਗੇਮ ਸੀਗੀਆਂ ਨਾ ਕੋਈ ਹੋਰ ਗੇਮ ਸੀਗੀਆਂ ਨਾ ਕੋਈ ਆਈਫੋਨ ਤੇ ਖੇਡਣਾ ਤੇ ਨਾ ਕੋਈ ਸਮਾਰਟਫੋਨ ਤੇ ਗੁੱਲੀ ਡੰਡਾ ਖੇਡ ਲਿਆ ਕਬੱਡੀ ਖੇਡ ਲਈ ਜਾਂ ਫਿਰ ਘੋੜਾ ਕਬੱਡੀ ਖੇਡ ਲਈ ਮਤਲਬ ਸਾਰੀਆਂ ਜਿੰਨੀਆਂ ਵੀ ਗੇਮ ਸੀਗੀਆਂ ਮਿੱਟੀ ਨਾਲ ਜੁੜੀਆਂ ਸੀ ਤਾਂ ਮਿੱਟੀ ਨਾਲ ਜੁੜਿਆ ਤੇ ਚੰਗਾ ਹੈ। ਔਰ 16 ਸਾਲ ਦੀ ਉਮਰ ਤੋਂ ਬਾਅਦ ਮੈਂ ਕੈਨੇਡਾ ਦੇ ਵਿੱਚ ਮੇਰੇ ਪੇਰੈਂਟਸ ਨੇ ਚੂਜ਼ ਕੀਤਾ ਕੈਨੇਡਾ ਤੇ ਆਪਣੇ ਪੇਰੈਂਟਸ ਨਾਲ ਕੰਪਨੀ ਕਰਦਾ ਹੋਇਆ ਮੈਂ 1984 28 ਮਈ 1984 ਨੂੰ ਕੈਨੇਡਾ ਦੀ ਧਰਤੀ ਤੇ ਪਹੁੰਚਿਆ ਤੇ ਫਿਰ ਵੇਖ ਲਓ ਉਦੋਂ ਤੋਂ ਲੈ ਕੇ ਹੁਣ ਤੱਕ 440 ਹੈ ਕਦੇ ਕੰਮ ਦੀ ਕਦੇ ਪੜ੍ਹਾਈ ਦੀ ਕਦੇ ਕਿਸੇ ਦੀ ਕਦੇ ਕਿਤੇ ਦੀ ਗੱਲੇ ਵੀ ਜਦ ਤੱਕ ਸਾਹ ਚੱਲਦੇ ਨੇ ਉਦੋਂ ਤੱਕ ਪਰਮਾਤਮਾ ਕਰੇ ਕਿ ਜਿਹੜਾ ਚੱਲ ਰਿਹਾ ਆਉਣਾ ਜਾਣਾ ਹੈ ਜਿਹੜਾ ਉਹ ਲੱਗਿਆ ਰਵੇ। ਔਰ ਕੈਨੇਡਾ ਦੇ ਵਿੱਚ ਆਣ ਕੇ ਵੀ ਪਹਿਲਾਂ ਸਕੂਲ ਗਏ ਸਕੂਲਿੰਗ ਕੀਤੀ ਇੱਥੇ ਅਤੇ ਫਿਰ ਕਾਲਜ ਜਾਣ ਦਾ ਮੌਕਾ ਮਿਲਿਆ ਉੱਥੇ ਗਏ ਔਰ ਅੱਜ ਨਾਲ ਦੀ ਨਾਲ ਜਿਹੜਾ ਕੰਮ ਹੈ ਨਾ ਉਹ ਹਮੇਸ਼ਾ ਕਰਨਾ ਪਿਆ ਵੀ ਜਦੋਂ ਅੱਜ ਕੱਲ੍ਹ ਜਿਹੜੇ ਲੋਕ ਆਉਂਦੇ ਨੇ ਉਹ ਕੁਛ ਪੈਸਾ ਲੈ ਕੇ ਆਉਂਦੇ ਨੇ ਕੁਛ ਕੁਛ ਵੇਚ ਕੇ ਲੈ ਕੇ ਆਉਂਦੇ ਨੇ ਕੁਛ ਪਿੱਛੋਂ ਪੇਰੈਂਟਸ ਸਪੋਰਟ ਕਰਦੇ ਨੇ ਪਰ 80s ਦੇ ਵਿੱਚ ਆਪਣੇ ਲੋਕ ਜਦੋਂ ਆਉਂਦੇ ਸੀ ਤੇ ਕੋਈ $20 ਕੋਈ $25 ਕੋਈ $100 ਕੋਈ $150 ਕੋਈ ਬਿਰਲਾ ਸ਼ਾਇਦ $1000 ਲੈ ਆਇਆ ਹੋਵੇ ਪਰ ਜ਼ਿਆਦਾ ਜਿਹੜੇ ਮੈਨੂੰ ਮਿਲਦੇ ਉਹ $20 ਵਾਲੇ ਮਿਲਦੇ ਆ ਤੇ ਉੱਥੋਂ ਜ਼ਿੰਦਗੀ ਸ਼ੁਰੂ ਕੀਤੀ ਹੈ ਤੇ ਅੱਜ ਵੀ ਉਸੇ ਸਪੀਡ ਨਾਲ ਜਾਂ ਉਸ ਤੋਂ ਤੇਜ਼ ਸਪੀਡ ਨਾਲ ਜ਼ਿੰਦਗੀ ਦੌੜ ਰਹੀ ਹੈ। ਕਿੰਨਾ ਕੁ ਫਰਕ ਆਇਆ ਉਦੋਂ ਦੀ
क्योंकि साउथ एशिया तो विशेषकर मैं कहां ते लेंदे पंजाब तो चढ़दे पंजाब तो वड्डी गिनती विचकार लोग माइग्रेट हुए ने भावे कैनेडा ने भावे अमेरिका ने भावे इंग्लैंड ने वख वख देशों के विचकार माइग्रेशन तो हुई है और उस माइग्रेशन के विचकार भावे लहिंदा पंजाब हो भावे चढ़दा पंजाब हो क्योंकि पंजाबियों नूं तां बाहर निकल के पंजाबी ही जिहड़ी भाषा के लिहाज नाल वाहवा सोहना लगता है चंगा लगता है नेड़ता पैदा होंदी है। तो आप जी मैं पूछना चाहवांगा कि उदों दे वक्त दे विचकार ते हुण दे वक्त दे विचकार जिहड़ा तुसीं हुणे थोड़ा जिहा जिक्र भी कीता है कि उदों भावे कोई $20 कोई $50 कोई $100 ਤੇ $400-500 ਤੱਕ ਵੱਧ ਤੋਂ ਵੱਧ ਕੋਈ ਲੈ ਆਉਂਦਾ ਸੀ ਹਜ਼ਾਰ ਤਾਂ ਬਹੁਤ ਟਾਵਾਂ ਟਾਵਾਂ ਹੁੰਦਾ ਸੀ ਤੇ ਕਿੰਨਾ ਕੁ ਫਰਕ ਆਇਆ ਇਹਦੇ ਵਿਚਕਾਰ ਜਿਹੜਾ ਤੁਸੀਂ ਮਹਿਸੂਸ ਕਰਦੇ ਹੋ ਕਿ ਅੱਜ ਦੇ ਨਵੇਂ ਆਉਣ ਵਾਲੇ ਇਮੀਗ੍ਰੈਂਟ ਵਾਸਤੇ ਤੁਹਾਡੇ ਜਿਹੜੇ ਮੁਹਾਰਬਿੰਦ ਤੋਂ ਨਿਕਲੇ ਸ਼ਬਦਾਂ ਰਾਹੀਂ ਉਹ ਸ਼ਾਇਦ ਇੱਕ ਗਾਈਡ ਬਣ ਕੇ ਕੰਮ ਕਰ ਸਕਦਾ ਹੈ। ਜੀ ਜਦੋਂ ਅਸੀਂ ਆਏ ਹਾਂ 1984 ਦੇ ਵਿੱਚ ਉਦੋਂ ਥੋੜ੍ਹਾ ਜਿਹਾ ਬੈਟਰ ਹੋ ਗਿਆ ਸੀ। ਜਿਹੜੇ ਸਾਡੇ ਤੋਂ ਪਹਿਲਾਂ ਆਏ ਨੇ ਉਹਨਾਂ ਨੇ ਬਹੁਤ ਜ਼ਿਆਦਾ ਸੰਤਾਪ ਹੰਢਾਇਆ, ਪਰ ਸਾਡੇ ਮੌਕੇ ਵੀ ਜਿਹੜੀਆਂ ਹੇਟ ਕ੍ਰਾਈਮ ਦੀਆਂ ਇੰਸੀਡੈਂਟਸ ਵਿਰਲੇ ਵਿਰਲੇ ਹੁੰਦੇ ਰਹਿੰਦੇ ਸੀ। ਲੋਕਾਂ ਨੂੰ ਸਾਡੇ ਬਾਰੇ ਪਤਾ ਨਹੀਂ ਸੀ, ਉਦੋਂ ਕੋਈ ਇੰਟਰਨੈਟ ਨਹੀਂ ਸੀ, ਟੀਵੀਜ਼ ਨਹੀਂ ਸੀ ਹੁੰਦੇ, ਕੈਨੇਡਾ ਦੇ ਵਿੱਚ ਵੀ ਟੀਵੀਜ਼ ਜਿਹੜੇ ਹੁੰਦੇ ਸੀ ਉਹ ਤਕਰੀਬਨ ਦਿਨੇ ਹੀ ਚੱਲਦੇ ਸੀ, ਰਾਤ ਨੂੰ ਬੰਦ ਹੋ ਜਾਂਦੇ ਚੈਨਲਸ, ਥੋੜ੍ਹੇ ਜਿਹੇ ਚੈਨਲ ਹੁੰਦੇ ਸੀ ਔਰ ਥੋੜ੍ਹਾ ਜਿਹਾ ਖਾਣ ਨੂੰ ਹੁੰਦਾ ਸੀ, ਥੋੜ੍ਹੇ ਜਿਹੇ ਕੱਪੜੇ ਹੁੰਦੇ ਸੀ, ਥੋੜ੍ਹੇ ਜਿਹੇ ਆਪਣੇ ਲੋਕ ਹੁੰਦੇ ਸੀ, ਕੈਨੇਡੀਅਨ ਵੀ ਥੋੜ੍ਹੇ ਹੁੰਦੇ ਸੀ। जी हाँ जी संगत साहब, तो संगत साहब दस रहे सन कि जदों ये आए ने उदों बहुत थोड़े लोग, थोड़ियां जरूरतां, थोड़े सारे समान और इन सारिया चीज़ों के विचकार जदों थोड़ियां लोड़ां, थोड़ा पैसा, थोड़ी जिंदगी और उदे विचकार किवें एक छोटे परिवारां दे विचों वड्डियां चीज़ां निकल के बाहर आंदियां सन और वो एक मिठास, एक प्यार बनिया हुंदा सी। वो प्यार जिहड़ा है वो किस तरीके दे नाल मनुखता नूं एक दूजे नाल जोड़ी रखदा सी। लेकिन अज दीआं जिहड़ीआं सहूलतां ने, ठीक है जिंदगी जिहड़ी दौड़दी पई है और इस दौड़दी जिंदगी दे विचकार हर चीज़ की लोड़ भी है और लोड़ रहनी भी है क्योंकि इंसान की जिंदगी जद तक चल रही है उद तक उहदीआं लोड़ां तां रहणीआं ने और उहनां लोड़ां नूं पूरा करन वास्ते इंसान जड़ा है अपनी जद्दोजहद भी जारी रखता है। सहूलत इंसान को मिलदियां ने, साइंस डिवेलप कर रही है, टेक्नोलॉजी बढ़ रही है और इन टेक्नोलॉजी के वधन करके ही मनुखता एक दूजे के बहुते नेड़े आ रही है। भावें असी गल करिए ते अज एक पिंड विच रहण वाला बंदा अज दुनिया के पिंड विच रह रहा है, यानी ग्लोबल विलेज, वी हैव कन्वर्टेड द होल वर्ल्ड इन ए ग्लोबल विलेज। सो बहुत अच्छा लगता पाया इन्हां कोल गल्लां करके। सांगा साहब जे तुसीं साडे नाल फिर जुड़ चुके हो तो आप अगली गल कर सकते हैं जी। तो सांगा साहब तुसी दस रहे सो कि किस तरीके दे नाल के उस मिट्टी की खुशबू ने इस मिट्टी दे विचकार लिया के किवें तब्दीलियां आंदियां ने, क्योंकि एक नैचुरल फिनोमिना है तब्दीली जिहड़ी है, चेंज जिहड़ा है एक नैचुरल फिनोमिना और नैचुरल फिनोमिन जिथों असीं पहले किसी पिंड विच सां ते हुण असीं ग्लोबल पिंड विच हैगे आ। सो इन सारियां तब्दीलियां दे विचकार तुसी जिहड़े नवें जिहड़े लोग इत्थे आ रहे ने, क्योंकि आमद तो रहनी है और आमद होनी भी है, तो इन सारिया गलों के विचकार एक तुसीं जिक्र होर कीता सी पहले कि जिहड़ा रेशियल प्रॉब्लम जिहड़ी साडे लोकां ने पहले फेस कीती है उहदे विचकार भी किन्नी कु तब्दीली आई है, कि अजे रेशियल प्रॉब्लम उदे ही खलोती हुई है या समय के लिहाज नाल उहदे शकल बदल गई है। मेरे हिसाब नाल जी रेशियल जिहड़ी प्रॉब्लम है अज नहीं हैगी बहुत ज़्यादा, क्योंकि हुण साडी कम्यूनिटी बहुत वड्डी है और हरेक बंदा जानता है, जिथे साडे मंत्री ने ईवन मुख्यमंत्री भी बन चुके ने और साडे बारे लोग जानते हैं, हुण जिहड़ी नॉलेज है लोगों की बहुत ज़्यादा पहले नालों। और पहलों जो हुंदा सी जो असीं स्कूल पढ़ते सी, मैनूं याद है और जिहड़े स्टूडेंट सीगे इक डोर दे विच खड़दे सी स्कूल दे विच, ते असीं थोड़े साल ते साडे कोल कोई डोर नहीं सी खड़े होण नूं, तो फिर हौली हौली ये एक दिन के चेंज नहीं आई, बहुत लोगों ने लड़ाइया लड़िया ने, फिजिकल फाइट्स भी हुई ने इस करके, क्योंकि बच्चे होंगे ने स्टूडेंट है जोड़े वो इन्ना ज़्यादा नहीं सोचते जो आप जवान होंगे, तो वो बहुत लोगों ने जी सू आज़ादी लगती है ना ये बहुत सारे लोगों ने कुर्बानिया ने, लोगों ने जेल तक हुई है और लोगों ने अपने काम छड़े ने और लड़ लड़ के चीज़ा मिली ने जिड़िया सू लगदिया ने कि बई ये हमेशा तो साडा अधिकार रहा, अधिकार दुनिया कित भी हो वो लड़ाई तो बिना कहीं घट ही मिलता है। और वो लोग जो मेरे तो भी पहलों आए हैं
ਉਹਨਾਂ ਨੂੰ ਅਸੀਂ ਮੈਂ ਤਾਂ ਹਮੇਸ਼ਾ ਕਹਿੰਦਾ ਕਿ ਵੀ ਤੁਸੀਂ ਜੋ ਲੀਹਾਂ ਪਾਈਆਂ ਨੇ ਔਰ ਉਹਨਾਂ ਤੇ ਚੱਲ ਕੇ ਅੱਜ ਜੋ ਕਿਉਂਕਿ ਪਹਿਲੋਂ ਹੁੰਦੇ ਸੀ ਇੰਡੀਅਨ ਸੀਗੇ ਇੰਡੀਅਨ ਸੀ ਗੋਰੇ ਸੀਗੇ ਦੂਸਰੇ ਸੀਗੇ ਹਰੇਕ ਦੇ ਲੋਕ ਸੀਗੇ ਪਰ ਜੇ ਆਪਾਂ ਅੱਜ ਵੇਖਦੇ ਹਾਂ ਜੀ ਤੇ ਅੱਜ ਸਾਡੇ ਵਿੱਚ 10 ਸਾਲ ਪਹਿਲਾਂ ਆਇਆ ਬੰਦਾ ਆਇਆ 20 ਸਾਲ ਪਹਿਲਾਂ ਆਇਆ ਬੰਦਾ ਆਇਆ ਇੱਕ ਸਟੂਡੈਂਟ ਆ ਇੱਕ ਪਰਿਵਾਰ ਦੇ ਨਾਲ ਆਇਆ ਹੋਇਆ ਬੰਦਾ ਆਇਆ ਸਾਡੀ ਆਪਣੀ ਕਮਿਊਨਿਟੀ ਇੱਡੀ ਜ਼ਿਆਦਾ ਵੱਡੀ ਹੋ ਗਈ ਸਾਡੇ ਆਪਣੇ ਵਿੱਚ ਗਰੁੱਪਿਜ਼ਮ ਜਿਹੜਾ ਆ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਤੁਸੀਂ ਕੁਝ ਦੱਸ ਰਹੇ ਸੋ ਸੰਗਤ ਸਾਹਿਬ ਜੀ ਅੱਛਾ ਵਜਾਇਆ ਨਹੀਂ ਪੂਰਾ ਜੀ ਨਹੀਂ ਉਹ ਤੁਹਾਡਾ ਥੋੜੇ ਨੈਟਵਰਕ ਦੀ ਪ੍ਰੋਬਲਮ ਹੋਣ ਕਰਕੇ ਥੋੜੀ ਥੋੜੀ ਆਵਾਜ਼ ਨਹੀਂ ਆਈ ਤਾਂ ਕਿਰਪਾ ਕਰਕੇ ਸਾਡੇ ਦਰਸ਼ਕਾਂ ਨੂੰ ਦੁਬਾਰਾ ਦੱਸਣ ਦੀ ਕਿਰਪਾਲਤਾ ਕਰੋ ਕਿ ਰੈਸ਼ੀਅਲ ਪ੍ਰੋਬਲਮ ਬਾਰੇ ਆਪਾਂ ਗੱਲ ਕਰ ਰਹੇ ਸਾਂ ਜੀ ਜਿਹੜੀਆਂ ਰੇਸਿਜ਼ਮ ਹੈ ਉਹ ਮੈਨੂੰ ਲੱਗਦਾ ਕਿ ਇਨਸਾਨ ਦੇ ਵਿੱਚ ਹਮੇਸ਼ਾ ਤੋਂ ਰਹੀਆਂ ਨੇ ਇਨਸਾਨ ਜਿਹੜੇ ਆਪਣੇ ਨੇ ਆਪਣੇ ਪਰਿਵਾਰ ਪਹਿਲੋਂ ਆਪਣਾ ਆਪ ਫਿਰ ਪਰਿਵਾਰ ਫਿਰ ਤੁਹਾਡੀ ਕੌਮ ਫਿਰ ਤੁਹਾਡੀ ਭਾਸ਼ਾ ਅਤੇ ਫਿਰ ਦੇਸ਼ ਅਤੇ ਫਿਰ ਖਿੱਤਾ ਇਹ ਨੈਚੁਰਲ ਹੈ ਕਿ ਬੰਦੇ ਦੇ ਨੇੜੇ ਹੁੰਦੇ ਆ ਔਰ ਜਦੋਂ ਅਸੀਂ ਕੈਨੇਡਾ ਵਿੱਚ ਆਏ ਹਾਂ ਅਤੇ ਉਦੋਂ ਕੈਨੇਡਾ ਦੇ ਵਿੱਚ ਅਸੀਂ ਬਹੁਤ ਦੂਰ ਤੋਂ ਆਏ ਸੀ ਸਾਡੀ ਭਾਸ਼ਾ ਸਾਡਾ ਧਰਮ ਔਰ ਸਾਡਾ ਖਾਣਾ ਵੀ ਅਲੱਗ ਹੈ ਖਾਣਾ ਚੰਗਾ ਜਾਂ ਮਾੜਾ ਨਹੀਂ ਮੈਂ ਕਦੇ ਗਿਣਦਾ ਪਰ ਇਹ ਜ਼ਰੂਰ ਹੈ ਸਾਡੇ ਖਾਣੇ ਦਾ ਟੇਸਟ ਸਾਡੇ ਖਾਣੇ ਦੀ ਸਮੈਲ ਹੈ ਜਿਹੜੀ ਉਹ ਦੂਸਰਿਆਂ ਨਾਲੋਂ ਅਲੱਗ ਹੈ ਅਤੇ ਇਸ ਲਈ ਅਸੀਂ ਵੀ ਟ੍ਰੀਟ ਕੀਤੇ ਜਾਂਦੇ ਸੀ ਵੀ ਇਹ ਪਤਾ ਨਹੀਂ ਕਿਹੜੇ ਮੁਲਕ ਤੋਂ ਆਏ ਹੋਏ ਕਿੱਥੋਂ ਆਏ ਹੋਏ ਲੋਕ ਨੇ ਕੀ ਖਾਂਦੇ ਨੇ ਕਿਵੇਂ ਖਾਂਦੇ ਨੇ ਔਰ ਲੋਕਾਂ ਦੇ ਵਿੱਚ ਜਿਹੜਾ ਸੀ ਲੈਕ ਆਫ ਐਜੂਕੇਸ਼ਨ ਹੋਣ ਕਰਕੇ ਔਰ ਬਹੁਤ ਸਾਰੇ ਜਿਹੜੇ ਸਾਡੇ ਤੋਂ ਪਹਿਲਾਂ ਆਏ ਨੇ ਜਾਂ ਅਸੀਂ ਵੀ ਬਹੁਤ ਸਾਰੀ ਜਿਹੜੀ ਰੇਸਿਜ਼ਮ ਦਾ ਸ਼ਿਕਾਰ ਹੁੰਦੇ ਰਹੇ ਹਾਂ ਸਕੂਲਾਂ ਦੇ ਵਿੱਚ ਥੋੜ੍ਹੇ ਜਿਹੇ ਬੱਚੇ ਹੁੰਦੇ ਸੀ ਜਦੋਂ ਮੈਂ ਸਕੂਲ ਜਾਂਦਾ ਸੀ ਅਸੀਂ ਮੈਨੂੰ ਲੱਗਦਾ 8 ਕੁ ਜਾਣੇ ਸੀਗੇ ਟੋਟਲ ਅਤੇ ਫਿਰ ਹੌਲੀ ਹੌਲੀ 10, 11, 12 ਜਦ ਤੱਕ ਮੈਂ ਸਕੂਲ ਛੱਡਿਆ ਆ ਉਦ ਤੱਕ ਸਾਡੀ ਗਿਣਤੀ 20 ਦੇ ਕਰੀਬ ਹੋ ਗਈ ਸੀ 2 ਸਾਲਾਂ ਦੇ ਵਿੱਚ ਡਬਲ ਹੋ ਗਏ ਸੀ ਅਤੇ ਪਰ ਉਸ ਤੋਂ ਬਾਅਦ ਹੁਣ ਜਿਹੜੇ ਸਾਡੇ ਬੱਚੇ ਆਉਂਦੇ ਨੇ ਉਹਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਹੈ ਹੀ ਆਪਣੇ ਨੇ ਕਾਲਜਿਸ ਵਿੱਚ ਜਾਂਦੇ ਆ ਜਿੱਥੇ ਇੰਟਰਨੈਸ਼ਨਲ ਸਟੂਡੈਂਟਸ ਆ ਰਹੇ ਨੇ ਉੱਥੇ ਤਾਂ ਪੰਜਾਬੀਆਂ ਤੋਂ ਬਿਨਾਂ ਕੋਈ ਵਿਰਲਾ ਹੀ ਦਿਖਦਾ ਔਰ ਹੁਣ ਜਿਹੜਾ ਆ ਉਹ ਬਿਲਕੁਲ ਪੂਰੀ ਤਰ੍ਹਾਂ ਜਿਹੜੀ ਚੇਂਜ ਹੈ ਬਦਲ ਹੈ ਖਾਣੇ ਦੀ ਕੋਈ ਪ੍ਰੋਬਲਮ ਨਹੀਂ ਹੈ ਜਿੱਥੇ ਮਰਜ਼ੀ ਤੁਸੀਂ ਆਪਣਾ ਖਾਣਾ ਖਾ ਲਓ ਔਰ ਲੋਕਾਂ ਦਾ ਜਿਹੜਾ ਟੇਸਟ ਹੈ ਉਹ ਵੀ ਡਿਵੈਲਪ ਹੋਇਆ ਜਦੋਂ ਅਸੀਂ ਆਏ ਹਾਂ ਉਦੋਂ ਇੰਡੀਆ 'ਚ ਪੀਜ਼ਾ ਬਰਗਰ ਨਹੀਂ ਸੀ ਹੁੰਦੇ ਚੌਕਲੇਟ ਨਹੀਂ ਸੀ ਹੁੰਦੀ ਅਤੇ ਇੱਥੋਂ ਆ ਕੇ ਸਾਰਾ ਕੁਝ ਹੀ ਨਵਾਂ ਸੀ ਭਾਸ਼ਾ ਨਵੀਂ ਸੀ ਦੇਸ਼ ਨਵਾਂ ਸੀ ਲੋਕ ਨਵੇਂ ਸੀ ਖਾਣਾ ਨਵਾਂ ਸੀ ਈਵਨ ਇੱਥੋਂ ਤੱਕ ਕਿ ਪਹਿਰਾਵਾ ਵੀ ਪਾਉਣ ਦਾ ਜਿਹੜਾ ਤਰੀਕਾ ਸੀ ਉਹ ਅਲੱਗ ਸੀ ਸਾਡੇ ਨਾਲ ਸਾਰਾ ਕੁਝ ਸਾਨੂੰ ਆ ਕੇ ਮੈਨੂੰ ਲੱਗਦਾ ਕਿ ਹਫ਼ਤੇ ਵਿੱਚ ਹੀ ਜਿਹੜੇ ਸਾਡੇ ਇੱਥੇ ਪਰਿਵਾਰਕ ਮੈਂਬਰ ਸੀ ਪਹਿਲਾਂ ਉਹਨੇ ਦੱਸਤਾ ਸੀ ਵੀ ਇਹ ਨਹੀਂ ਕਰਨਾ ਇਹ ਨਹੀਂ ਕਰਨਾ ਬਸ ਇੰਨਾ ਇੰਨੇ ਤੁਹਾਡੀ ਲਿਮਿਟ ਹੈ ਇੱਥੋਂ ਤੱਕ ਹੀ ਰਹਿਣਾ ਹੈ ਕਿਉਂਕਿ ਉਹ ਸੁਸਾਇਟੀ ਨੂੰ ਚੇਂਜ ਜਿਹੜਾ ਹੋਇਆ ਆ ਇੱਕ ਦਿਨ ਦੇ ਵਿੱਚ ਨਹੀਂ ਹੋਇਆ ਇੱਥੇ ਬਹੁਤ ਹੌਲੀ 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 ਕਰਕੇ ਜਿਹੜੀਆਂ ਚੇਂਜਿਸ ਆਉਂਦੀਆਂ ਨੇ ਔਰ ਜਦੋਂ ਤੁਸੀਂ ਨਵੇਂ ਆਉਂਦੇ ਹੋ ਥੋੜ੍ਹੇ ਲੋਕ ਹੋ ਤੁਸੀਂ ਬਿਲਕੁਲ ਹੀ ਆਪਦੇ ਹਿਸਾਬ ਨਾਲ ਚੱਲੋ ਅਤੇ ਦੂਸਰੇ ਸੋਚਦੇ ਵੀ ਇਹਨਾਂ ਲੋਕਾਂ ਨੂੰ ਐਡੂਕੇਟ ਸੀ ਨਹੀਂ ਗੇ ਅਤੇ ਇਸ ਲਈ ਉਹ ਚੀਜ਼ਾਂ ਦਾ ਜਿਹੜਾ ਬਦਲ ਹੈ ਇੱਕਦਮ ਸਾਡੇ ਵਿੱਚ ਆਇਆ ਅੱਜ ਸਾਨੂੰ ਲੱਗਦਾ ਅਸੀਂ ਬਹੁਤ ਤੇਜ਼ ਜਿਹੜੇ ਸੀ ਉਦੋਂ ਬਦਲ ਗਏ ਸਾਂ ਪਰ ਜ਼ਰੂਰਤ ਹੈ ਜਿਹੜੀ ਸਮਾਂ ਹੈ ਜਿਹੜਾ ਇਹ ਕਹਿੰਦੇ ਸਭ ਤੋਂ ਬਲਵਾਨ ਹੁੰਦਾ ਅਤੇ ਸਮੇਂ ਦੇ ਅਨੁਸਾਰ ਚੱਲਣਾ ਪੈਂਦਾ ਅੱਜ ਵੀ ਚੱਲ ਰਹੇ ਸਮਾਂ ਬਲਵਾਨ ਹੁੰਦਾ ਹੈ ਬੜੀ ਕੋਈ ਠੀਕ ਗੱਲ ਹੈ ਤੁਹਾਡੀ ਲੇਕਿਨ ਮੈਂ ਇੱਥੇ ਤੁਹਾਡੇ ਨਾਲ ਗੱਲ ਕਰਨਾ ਚਾਹਾਂਗਾ ਕਿ ਪਿਛਲੀਆਂ ਕੁਝ ਪੀੜ੍ਹੀਆਂ ਜਿਹੜੀਆਂ ਨੇ ਉਹਨਾਂ ਦਾ ਅਫਰੀਕਾ ਦੇ ਨਾਲ ਇੰਗਲੈਂਡ ਦੇ ਨਾਲ ਔਰ ਵਿਸ਼ੇਸ਼ ਕਰਕੇ ਕੈਨੇਡਾ ਦੇ ਨਾਲ ਸਾਡਾ ਬੜਾ ਇੱਕ ਇਤਿਹਾਸਿਕ ਜਿਹਾ ਸੰਬੰਧ ਰਿਹਾ ਤੋ ਇਹਨਾਂ ਮੁਲਕਾਂ ਦੇ ਵਿਚਕਾਰ ਜਦੋਂ ਜ਼ਿੰਦਗੀ ਨੂੰ ਸ਼ੁਰੂ ਕੀਤਾ ਲੋਕਾਂ ਨੇ ਮੈਨੂੰ ਲੱਗਦਾ ਕਿ ਬੜਾ ਉਹਨਾਂ ਨੇ ਆਪਣੇ ਆਪਣਾਪਣ ਲੋਕਾਂ ਨੂੰ ਜਦੋਂ ਲੱਭਾ ਕਿ ਵੀ ਇਤਿਹਾਸਿਕ ਸਾਡੇ ਨਾਲ ਜੁੜੀਆਂ ਚੀਜ਼ਾਂ ਨੇ ਚਾਹੇ ਕਾਮਾ ਗਾਟਾ ਮਾਰੂ ਦੀ ਗੱਲ ਕਰੀਏ ਚਾਹੇ ਇੱਥੇ ਆ ਕੇ ਬੇਸਿਕ ਤੌਰ ਦੇ ਉੱਤੇ ਜੋ ਸਾਡੇ ਏਸ਼ੀਅਨ ਚਾਹੇ ਉਹ ਸਾਡੇ ਏਸ਼ੀਅਨ ਭਰਾ ਅਨਡਿਵਾਈਡਿਡ ਪੰਜਾਬ ਕਹਿ ਲਈਏ ਜਾਂ ਭਾਰਤ ਕਹਿ ਲਈਏ ਅਨਡਿਵਾਈਡਿਡ ਭਾਰਤ ਸੀ ਤੇ ਔਰ ਨਾਲ ਹੀ ਜਿਹੜਾ ਕਿ ਕਹਿੰਦੇ ਨੇ ਸਾਡੇ ਕੋਲ ਇੱਕ ਵਿਰਾਸਤ ਸਾਡੇ ਨਾਲ ਜੁੜੀ ਹੋਈ ਸੀ ਉਹਨੇ ਆ ਕੇ ਇਸ ਧਰਤੀ ਦੇ ਨਾਲ ਸਾਡੀ ਜਿਹੜੀ ਪਕੜ ਨੂੰ ਜ਼ਿਆਦਾ ਅਪਣਾਇਆ ਸੋ ਮੈਂ ਪੁੱਛਣਾ ਚਾਹੁੰਦਾ ਆਪ ਜੀ ਨੂੰ ਜਿਹੜੀ ਮੇਰਾ ਇੱਕ ਸਵਾਲ ਹੈ ਮੈਂ ਤੇ ਉਹਦੇ ਵਿੱਚੋਂ ਸਵਾਲ ਤੁਹਾਡੇ ਕੋਲ ਗੱਲ ਕਰ ਰਿਹਾ ਕਿ ਅਮਰਜੀਤ ਸਿੰਘ ਜੀ ਸਾਂਗਾ ਕਾਰੋਬਾਰੀ ਕਰਦੇ ਕਰਦੇ ਰਾਜਨੀਤੀ ਵੱਲ ਕਿਵੇਂ ਪ੍ਰਵੇਸ਼ ਕਰ ਗਏ ਇਹ ਕਿਵੇਂ ਮਨ ਚ ਫੁਰਨਾ ਫੁਰਿਆ ਕਿ ਮੈਂ ਰਾਜਨੀਤੀ ਵਿੱਚ ਜਾਣਾ ਹੈਗਾ ਕਿਉਂਕਿ ਤੁਹਾਡੀ ਆਵਾਜ਼ ਦੀ ਦੁਨੀਆਂ ਦੇ ਵਿਚਕਾਰ ਤੁਹਾਡੀ ਆਵਾਜ਼ ਨੂੰ ਲੋਕ ਜਾਣਦੇ ਸੀ ਤੁਸੀਂ ਬੜੀਆਂ ਸਾਰੀਆਂ ਮੱਲਾਂ ਮਾਰੀਆਂ ਕਿਸ ਤਰੀਕੇ ਦੇ ਨਾਲ ਟੀਵੀ ਚੈਨਲ ਦੇ ਨਾਲ ਤੁਸੀਂ ਲਾਈਵ ਪ੍ਰੋਗਰਾਮ ਦਿੱਤੇ ਇਹ ਸਾਰੇ ਸਫ਼ਰ ਬਾਰੇ ਤੁਹਾਡੇ ਨਾਲ ਅਸੀਂ ਗੱਲਾਂ ਕਰਨੀਆਂ ਨੇ
लेकिन ये मैं पूछना चाहूंगा कि राजनीति वाल तुहाडा जिहड़ा इंटरस्ट सी, तुहाडा जिहड़ा चाह सी, किस तरह पैदा हुंदा और किवें तुसीं उस पासे तुरदे हो? राजनीति दे विच जी मेरा आपदा परसनल बहुत ज्यादा इंटरस्ट नहीं सी शुरू तों, और साडा परिवार राजनीतिक परिवार नहीं है। और जदों असीं कैनेडा आए, मेरे तो वड्डा भरा बहादुर, असीं पंज भाई हाँ, तीन भैन आ, और सारे दे सारे ब्रैम्पटन विच रहिंदे आ। और मेरे वड्डे ब्रदर नूं थोड़ा जिहा शौक है सी, नाल दे जिहड़े उहदे फ्रेंड सर्कल सी उह इहदे विच जांदे सी, ते मैं कदे कदे नाल जाया करदा सी। ते पर फिर मैं आपदा रेडियो प्रोग्राम करदा सी, ते मैं थोड़ा जिहा दूर ही रहिंदा सी। ते हौली हौली समें दीआं जिहड़ीआं चालां ने उह चलदीआं रहिंदीआं ने, प्रोग्राम साडा बंद हो गिआ। ते मैं इक राजनीतिक बंदा वैसे मैनूं मिलिआ, कहिंदा हुण की करेगा, मैं क्या राजनीति कर लांगे, ते उह कहिंदा राजनीति करनी खाला जी दा वाड़ा है। मैं क्या वाड़ा तो पता नहीं कीदा है, पर जे तुसीं कर सकदे हो तो मैनूं की होया। ते यकीन मन्नियो मैं घरे बैठा सी, एक मेरे दोस्त दा मैनूं फोन आया, कहिंदा कल की कर रहे हैं। मैं क्या कुछ नहीं, कहिंदा यार मेरा एक दोस्त आना आ MP, ते उहनूं एयरपोर्ट तों चक के ते घुमाउणा आ, लोकां दा बुलाउणा आ, ते उह ना तूं कर देगा? यार काम ते औखा जिहा, पर ठीक है कर दूंगा। मैं एयरपोर्ट ते गया, MP दा फोन सी मेरे कोल, कॉल कीता एयरपोर्ट तों, अपने टोरंटो एयरपोर्ट तों चुक्किआ, ते चुक के हुण ले जाणा कित्थे सीगा, अचानक एक दो प्रेस कॉन्फ्रेंस रखियां होईआं सी किसे होर दीआं, उहनां नूं कॉल कीती कुछ पत्रकारां नूं वी की कर रहे हो, क्योंकि सारे अपने भाई भरा ने। ते उह कहिंदे कि बई एक मेल नहीं कर रहे। मैं कहा यार मेरा बंदा आया, इहदी वी गल सुण लो। ते उह उहनां नूं गल सुणा दित्ती, गुरुद्वारे फोन कीता, किसा प्रोग्राम सी उत्थे उहनूं भाषण करा दित्ता, ਬੁਲਵਾ ਦਿੱਤਾ ਲੋਕਾਂ ਦੇ ਵਿੱਚ। ਪੋਲੀਟੀਸ਼ੀਅਨ ਨੂੰ ਤਾਂ ਬੰਦੇ ਚਾਹੀਦੇ ਹੁੰਦੇ, ਤੇ ਉਹ ਮੈਂ ਨਹੀਂ ਸੀ ਜਾਣਦਾ ਐਵੇਂ, ਮੈਂ ਕਹਿ ਦਵਾਂ ਵੀ ਕੌਣ ਸੀਗਾ ਕਿੱਦਾਂ ਹੁੰਦਾ ਸੀ। ਤੇ ਪਰ ਦੂਜੇ ਇੱਕ ਦਿਨ ਮੈਨੂੰ, 2 ਦਿਨ ਦੇ ਬਾਅਦ ਮੈਨੂੰ ਕਾਲ ਆਈ ਆਟਵਾ ਤੋਂ, ਉਹ ਕਹਿੰਦੇ ਵੀ ਤੂੰ ਪਾਰਟੀ ਦਾ ਕੰਮ ਕਰੇਗਾ। ਪਾਰਟੀ ਦਾ ਪਾਰਟੀ ਦਾ ਮੈਂ ਕੀ ਕੰਮ ਕਰਨਾ? ਉਹ ਕਹਿੰਦੇ ਵੀ ਤੇਰੇ ਨਾਲ ਗੱਲ ਕਰਨ ਆ ਰਹੇ ਹਾਂ। ਤੇ ਕਿਉਂਕਿ ਉਹ ਜਿਹਨੂੰ ਲੈ ਕੇ ਗਿਆ ਸੀ ਮੈਂ ਉਦੋਂ ਨਹੀਂ ਜਾਣਦਾ, ਜਿਸਮ ਕਹਿਣੀ ਸੀ, ਅੱਜ ਪ੍ਰੀਮੀਅਰ ਹੈ ਆਪਣੇ ਅਲਬਰਟਾ ਦਾ। ਤੇ ਉਹ ਮੈਂ ਕਿਹਾ ਅੱਛਾ ਇਹ ਕੀ ਕੰਮ ਹੁੰਦਾ? ਕਹਿੰਦੇ ਤੈਨੂੰ ਨਾ ਅਸੀਂ ਰੱਖਣਾ ਚਾਹੁੰਦੇ ਨਾਲ ਪਾਰਟੀ ਦੇ। ਮੈਂ ਕਿਹਾ ਵੀ ਮੇਰੇ 'ਚ ਕੀ ਹੈ, ਕਿਉਂ ਰੱਖਣਾ ਹੈ? ਤੇ ਉਹ ਕਹਿੰਦੇ ਵੀ ਤੂੰ ਜਿਹੜੀਆਂ ਉਹਨੇ ਗੱਲਾਂ ਪੁੱਛੀਆਂ ਸੀ, ਕਿਉਂਕਿ ਮੈਂ ਕੋਈ ਪੋਲੀਟੀਸ਼ੀਅਨ ਨਹੀਂ ਸੀ, ਮੈਂ ਉਹਨੂੰ ਦੱਸ ਦਿੱਤੀਆਂ ਵੀ ਇਹ ਗੱਲ ਇੱਦਾਂ ਆ ਇੱਦਾਂ ਆ। ਉਹ ਕਹਿੰਦਾ ਵੀ ਇਹ ਬੰਦਾ ਬਹੁਤ ਸਹੀ ਗੱਲਾਂ ਦੱਸੀਆਂ ਨੇ, ਇਹ ਬੰਦਾ ਆਪਾਂ ਨੂੰ ਚਾਹੀਦਾ। ਤੇ ਉਹ ਥੋੜ੍ਹਾ ਜਿਹਾ ਦੱਸਦਾ ਤੇ ਪਾਰਟੀ ਦੇ ਕੈਨੇਡਾ ਨਾਲ ਕੰਮ ਕੀਤਾ ਜੀ। ਔਫਰ ਤੇ ਉਹਨਾਂ ਨੇ ਔਫਰ ਤਾਂ ਕੀਤੀ ਸੀ ਐਡਵਾਈਜ਼ਰ ਦੀ, ਪਰ ਫਿਰ ਆਟਵਾ ਮੂਵ ਹੋਣਾ ਪੈਂਦਾ, ਕਿਉਂਕਿ ਤੁਹਾਨੂੰ ਪਤਾ ਮੈਂ ਰਹਿੰਦਾ ਟੋਰਾਂਟੋ, ਤੇ ਟੋਰਾਂਟੋ ਤੋਂ ਸਾਰਾ ਕੰਮ ਕਾਰ ਛੱਡ ਕੇ ਜਾਣਾ ਬੜਾ ਮੁਸ਼ਕਲ ਹੈ। ਐਜ਼ ਆ ਕਮਿਊਨਿਟੀ ਆਊਟਰੀਚ ਕੋਆਰਡੀਨੇਟਰ ਕੰਮ ਕੀਤਾ ਪਾਰਟੀ ਆਫ ਕੈਨੇਡਾ ਨਾਲ 2006 ਤੱਕ, ਔਰ ਬਸ ਫਿਰ ਹੌਲੀ ਹੌਲੀ ਜਦੋਂ ਤੁਹਾਡੇ ਮਿੱਤਰ ਬਣ ਜਾਂਦੇ ਉਹਦੇ ਵਿੱਚ, ਤੇ ਨਾਲ ਹੀ ਤੁਹਾਡੇ ਦੁਸ਼ਮਣ ਬਣ ਜਾਂਦੇ ਉਹਦੇ ਵਿੱਚ, ਤੇ ਫਿਰ ਕਦੇ ਕਦੇ ਮਿੱਤਰਾਂ ਨੂੰ ਸਪੋਰਟ ਕਰਦਿਆਂ, ਕਦੇ ਕਦੇ ਦੁਸ਼ਮਣ ਦੇ ਖਿਲਾਫ ਖੜਦਿਆਂ ਖੜਦਿਆਂ ਤੁਸੀਂ ਨਾ ਪੋਲੀਟਿਕਸ ਵਿੱਚ ਆਪਣੇ ਆਪ ਹੀ ਖਿੱਚੇ ਚਲੇ ਜਾਂਦੇ ਹੋ। ਮੇਰੀ ਜਿਹੜੀ ਸੀ ਕੋਈ ਜਾਣ ਦੀ ਚਾਹਨਾ ਨਹੀਂ ਸੀ, ਪਰ ਇਹ ਜ਼ਰੂਰ ਸੋਚਿਆ ਕਿ ਬਈ ਪੋਲੀਟੀਸ਼ੀਅਨ ਤੋਂ ਬਿਨਾਂ ਦੇਸ਼ ਨੂੰ ਕੋਈ ਬੰਦਾ ਸਵਾਰ ਨਹੀਂ ਸਕਦਾ। ਅਗਰ ਦੇਸ਼ ਸਵਾਰਨਾ ਤੇ ਚੰਗੇ ਪੋਲੀਟੀਸ਼ੀਅਨ ਤੇ ਪੋਲੀਟਿਕਸ ਤੋਂ ਦੂਰ ਰਹਿ ਕੇ ਦੇਸ਼ ਨੂੰ ਜਾਂ ਕਿਸੇ ਵੀ ਪ੍ਰਾਂਤ ਨੂੰ ਵਧੀਆ ਨਹੀਂ ਕੀਤਾ ਜਾ ਸਕਦਾ। ਆਮ ਲੋਕ ਕਹਿੰਦੇ ਵੀ ਪੋਲੀਟੀਸ਼ੀਅਨ ਤੋਂ ਦੂਰ ਰਹੋ, ਆਪਣੀ ਜਿਹੜੀ ਕਮਾਈ ਹੈ ਨਾ ਜੀ, ਆਪਾਂ ਇਹ ਕਮਾਈ ਕਰਦੇ ਹਾਂ ਇੱਥੇ ਕੈਨੇਡਾ ਦੇ ਵਿੱਚ, 40% ਤੋਂ ਉੱਪਰ ਹਿੱਸਾ ਆਪਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਟੈਕਸਿਸ ਵਿੱਚ ਪੇ ਕਰਦੇ ਹਾਂ ਸਾਡੀ ਕਮਾਈ ਦਾ, ਔਰ ਉਸ 40% ਨੂੰ ਪੋਲੀਟੀਸ਼ੀਅਨ ਖਰਚਦੇ ਆ। ਤੇ ਅਗਰ ਆਪਾਂ ਕਹੀਏ ਅਸੀਂ ਸਾਡੇ ਪੋਲੀਟੀਸ਼ੀਅਨ ਨੂੰ ਜਾਂਦੇ ਆ, ਤੇ ਅਸੀਂ ਉਹਨਾਂ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਮਾੜੇ ਨੇ ਗੰਦੇ ਨੇ, ਵੀ ਇਹ ਗੰਦੇ ਇਹਨਾਂ ਨੂੰ ਚੰਗੇ ਅਸੀਂ ਕਰ ਸਕਦੇ ਹਾਂ ਜਿਹੜੇ ਫੈਸਲੇ ਹੋਣੇ ਨੇ। ਅਗਰ ਚੰਗੇ ਫੈਸਲੇ ਲੈ ਲੈ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਨੇ ਜਿਹੜੀਆਂ ਉਹ ਤਰ ਜਾਣੀਆਂ ਨੇ, ਦੇਸ਼ ਨੇ ਹੋਰ ਵਧੀਆ ਹੋ ਜਾਣਾ ਹੈ। ਜੇ ਪੋਲੀਟੀਸ਼ੀਅਨਾਂ ਨੇ ਗਲਤ ਫੈਸਲੇ ਲੈ ਲਏ, ਤੇ ਜਿਵੇਂ ਅਸੀਂ ਪਹਿਲਾਂ ਇੰਡੀਆ ਤੋਂ ਇੱਥੇ ਆਏ ਹਾਂ, ਤੇ ਇੱਥੋਂ ਸਾਡੇ ਬੱਚਿਆਂ ਨੂੰ ਅੱਗੇ ਨਾ ਜਾਣਾ ਪਵੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਆਇਆ ਵੀ ਇਹਦੇ ਵਿੱਚ ਅਗਰ ਅਸੀਂ ਆਪਣਾ ਯੋਗਦਾਨ ਆਪਣੀ ਗੱਲ ਰੱਖੀਏ, ਤੇ ਸ਼ਾਇਦ ਜਿਹੜੇ ਫੈਸਲੇ ਹੋਣੇ ਨੇ ਆਉਣ ਵਾਲੇ ਸਮਿਆਂ ਦੇ ਵਿੱਚ, ਉਹਦੇ ਵਿੱਚ ਜੋ ਸਾਡੀ ਸੋਚ ਹੈ ਉਹਦਾ ਕੁਝ ਇੱਕ ਅੱਧਾ ਅੰਸ਼ ਇਹਦੇ ਵਿੱਚ ਪੈ ਜਾਏ, ਤਾਂ ਜੋ ਸਾਡੇ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਜਿਹੜੇ ਮੁਸ਼ਕਲ ਦਿਨ ਘੱਟ ਜਾਂ ਨਾ ਦੇਖਣੇ ਪੈਣ।
ਸੋ ਚੜ੍ਹਦੀ ਕਲਾ ਟਾਈਮ ਟੀਵੀ ਨਾਰਥ ਅਮਰੀਕਾ ਦੇ ਦਰਸ਼ਕਾਂ ਨੂੰ ਤੇ ਸਿੱਖੀ ਚੈਨਲ ਦੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਸਾਡੇ ਨਾਲ ਅਮਰਜੀਤ ਸਿੰਘ ਜੀ ਸਾਂਗਾ ਟੋਰਾਂਟੋ ਤੋਂ ਸਾਡੇ ਨਾਲ ਜੁੜੇ ਹੋਏ ਨੇ ਔਰ ਇਹ ਕਿਵੇਂ ਰਾਜਨੀਤੀ 'ਚ ਪ੍ਰਵੇਸ਼ ਕਰਦੇ ਹੈ, ਪੰਜਾਬ ਦੀ ਧਰਤੀ ਦੀ ਮਿੱਟੀ ਦਿੰਦੀ ਖੁਸ਼ਬੂ ਨਾਲ ਲੈ ਕੇ ਕੈਨੇਡਾ ਆਉਂਦੇ ਨੇ, ਵਿਦਿਆਰਥੀ ਦੇ ਰੂਪ 'ਚ ਸਫ਼ਰ ਤੈਅ ਕਰਦੇ ਹੋਏ, ਵਪਾਰ ਕਰਦੇ ਹੋਏ, ਫਿਰ ਰਾਜਨੀਤੀ ਵਿੱਚ ਆਉਂਦੇ ਔਰ ਰਾਜਨੀਤੀ ਵਿੱਚ ਆਉਣ ਦਾ ਕਹਿੰਦੇ ਨੇ ਕਿ ਮੇਰਾ ਜਿੱਥੇ ਕ੍ਰੈਡਿਟ ਮੈਂ ਆਪਣੇ ਮਿੱਤਰਾਂ ਸੱਜਣ ਨੂੰ ਦਿੰਦਾ, ਉੱਥੇ ਮੈਂ ਆਪਣੇ ਵਿਰੋਧੀਆਂ ਨੂੰ ਦਿੰਦਾ ਕਿ ਜਿਨ੍ਹਾਂ ਦੇ ਧੱਕੇ ਨਾਲ ਮੈਨੂੰ ਅੱਜ ਰਾਜਨੀਤੀ 'ਚ ਪ੍ਰਵੇਸ਼ ਕਰਨਾ ਪਿਆ ਔਰ ਉਹ ਰਾਜਨੀਤੀ 'ਚ ਆਉਣਾ ਬਹੁਤ ਜ਼ਰੂਰੀ ਵੀ ਹੈ। ਸੋ ਇਹਨਾਂ ਕੋਲੋਂ ਅਸੀਂ ਜਾਣਦੇ ਪਏ ਹਾਂ ਇਹਨਾਂ ਦੀ ਜ਼ਿੰਦਗੀ ਦੇ ਤਜਰਬੇ ਨੂੰ, ਅਗਰ ਤੁਹਾਡੇ ਕੋਲ ਵੀ ਜ਼ਿੰਦਗੀ ਦਾ ਕੋਈ ਤਜਰਬਾ ਸਾਂਝਾ ਕਰਨਾ ਚਾਹੁੰਦੇ ਹੋ, ਚੜ੍ਹਦੀ ਕਲਾ ਟਾਈਮ ਟੀਵੀ ਨਾਰਥ ਅਮਰੀਕਾ ਦੀ ਸਕਰੀਨ ਦੇ ਉੱਤੇ ਈਮੇਲ ਐਡਰੈਸ ਆ ਰਿਹਾ ਸਾਹ ਜਗਜੀਤ ਸਿੰਘ ਜੀ ਧਰਤੀ ਦਾ, ਔਰ ਸਿੱਖੀ ਚੈਨਲ ਦੀ ਸਕਰੀਨ ਤੇ ਵਟਸਐਪ ਨੰਬਰ ਆ ਰਿਹਾ ਹਰਜੋਤ ਸ਼ਾਹ ਸਿੰਘ ਜੀ ਦਾ, ਆਪ ਜੀ ਉਹਨਾਂ ਤਜਰਬੇ ਨੂੰ ਅਸੀਂ ਜ਼ਰੂਰ ਦਰਸ਼ਕਾਂ ਤੱਕ ਸਾਂਝਾ ਕਰਾਂਗੇ, ਤੁਹਾਡੇ ਆਵਾਂਗੇ ਕਿਉਂਕਿ ਕਰੀਏ ਦਿਲ ਦੀਆਂ ਗੱਲਾਂ ਦਾ ਪ੍ਰੋਗਰਾਮ ਤੁਹਾਡਾ ਸਾਰਿਆਂ ਵਾਸਤੇ ਹੈ ਔਰ ਤੁਹਾਡੇ ਜ਼ਿੰਦਗੀ ਦੇ ਤਜਰਬੇ ਨਾਲ ਹੀ ਇਹ ਪ੍ਰੋਗਰਾਮ ਕਰੀਏ ਦੇ ਦਿਲ ਗੱਲਾਂ ਅੱਗੇ ਵੱਧ ਰਿਹਾ। ਸੋ ਹੁਣ ਅਮਰਜੀਤ ਸਿੰਘ ਜੀ ਸਾਂਗਾ ਔਰ ਇਹਨਾਂ ਗੱਲਾਂ ਬਾਤਾਂ ਸੰਸਾਰ ਜਾਰੀ ਰੱਖਦੇ ਹਾਂ। ਸਾਂਗਾ ਸਾਹਿਬ, ਅਸੀਂ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਆਪ ਜੀ ਨੇ ਰਾਜਨੀਤੀ ਵਿੱਚ, ਕਿਉਂਕਿ ਮੈਂ ਹਮੇਸ਼ਾ ਇਹ ਗੱਲ ਨੂੰ ਚਾਹੇ ਦੁਨੀਆਂ ਦਾ ਕੋਈ ਕੋਨਾ ਹੋਵੇ, ਜਦ ਤੱਕ ਵੋਟਰ ਸਿਆਣਾ ਨਹੀਂ ਹੋਏਗਾ ਤਦ ਤੱਕ ਰਾਜਨੀਤਿਕ ਬੰਦਾ ਅੱਗੋਂ ਲੱਭਣਾ, ਅਸੀਂ ਕਹਿੰਦੇ ਹਾਂ ਚੰਗਾ ਲੀਡਰ ਨਹੀਂ ਲੱਭਦਾ, ਚੰਗਾ ਲੀਡਰ ਨਹੀਂ ਲੱਭਦਾ, ਅਸੀਂ ਕਹਿੰਦੇ ਚੰਗਾ ਵੋਟਰ ਨਹੀਂ ਲੱਭਦਾ, ਜਦ ਤੱਕ ਚੰਗਾ ਵੋਟਰ ਸਿਆਣਾ ਵੋਟਰ ਨਾ ਹੋਵੇ, ਅਸੀਂ ਹਮੇਸ਼ਾ ਭਰਾਵਾਦ ਭਾਈਵਾਦ ਤੇ ਰਿਸ਼ਤੇਦਾਰੀਆਂ ਵੇਖ ਕੇ ਅਸੀਂ ਕੈਂਡੀਡੇਟ ਨੂੰ ਵੋਟ ਪਾਉਂਦੇ ਹਾਂ, ਅਸੀਂ ਉਹਦੀ ਪਾਰਟੀ ਦੀਆਂ ਉਹਦੀਆਂ ਪਾਲਿਸੀਜ਼ ਨੂੰ ਦੇਖ ਕੇ ਜਾਂ ਉਸ ਵਿਅਕਤੀ ਦੀ ਹਿੰਮਤ ਔਰ ਉਹਦੀ ਕ੍ਰੈਡੀਬਿਲਿਟੀ ਨੂੰ ਦੇਖ ਕੇ ਵੋਟ ਨਹੀਂ ਪਾਉਂਦੇ ਔਰ ਇਹਦੇ ਨਾਲ ਸ਼ਾਇਦ ਨਿਜ਼ਾਮ ਦੇ ਵਿਚਕਾਰ ਬੜੀ ਇੱਕ ਟੇਢਾਪਣ ਜਾਂ ਸੜਕ ਜਿਹੜੀ ਟੇਢੀ ਹੋ ਜਾਂਦੀ ਹੈ ਜਿੱਥੇ ਤੁਰ ਕੇ ਜਾਣਾ ਹੁੰਦਾ। ਤੋ ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਸੀਂ ਤਾਂ ਭਾਵੇਂ ਧੱਕੇ ਦੇ ਨਾਲ ਕਹੋ, ਵਿਰੋਧੀਆਂ ਦੀ ਖਿੱਚ ਦੇ ਨਾਲ ਕਹੋ, ਜਾਂ ਤੁਸੀਂ ਜਿੱਦਾਂ ਵੀ ਹੈ ਰਾਜਨੀਤੀ 'ਚ ਪ੍ਰਵੇਸ਼ ਕਰ ਗਏ ਔਰ ਤੁਸੀਂ ਰਾਜਨੀਤਿਕ ਪਾਰਟੀ ਵਿੱਚ ਆਏ, ਕੀ ਜਿਹੜੀ ਰਾਜਨੀਤਿਕ ਪਾਰਟੀ ਬੰਦਾ ਕਹਿੰਦਾ ਚੱਲ ਕਿਸੇ ਪਾਰਟੀ ਨੂੰ ਟਿਕਟ ਮਿਲ ਜਾਏ ਇਸ ਕਰਕੇ ਚੂਜ਼ ਕੀਤੀ, ਜਾਂ ਇੱਕ ਗੱਲ ਬੜੀ ਇੰਪੋਰਟੈਂਟ ਹੈ ਕਿ ਤੁਸੀਂ ਰਾਜਨੀਤਿਕ ਪਾਰਟੀ ਤਾਂ ਚੂਜ਼ ਕੀਤੀ ਕਿ ਇਹਦੀਆਂ ਪਾਲਿਸੀਜ਼ ਜਿਹੜੀਆਂ ਸਨ ਕੈਨੇਡਾ ਦੇ ਪ੍ਰਤੀ, ਮਨੁੱਖਤਾ ਦੇ ਪ੍ਰਤੀ ਭਲੇ ਵਾਲੀਆਂ ਸਨ? ਮੈਂ ਜੀ ਜਦੋਂ ਵੀ ਪਾਰਟੀ ਚੂਜ਼ ਕੀਤੀ ਆ ਉਹ ਉਹਦੀ ਪਾਲਿਸੀਜ਼ ਦੇਖ ਕੇ ਕੀਤੀ ਆ ਔਰ ਉਹ ਕਿਉਂ ਜ਼ਰੂਰੀ ਹੈ। ਮੈਂ ਇੱਕ ਛੋਟੀ ਜਿਹੀ ਤੁਹਾਡੇ ਨਾਲ ਸਟੋਰੀ ਸ਼ੇਅਰ ਕਰਨੀ ਚਾਹੁੰਦਾ। ਜਦੋਂ ਮੈਂ ਪਾਰਟੀ ਦੇ ਵਿੱਚ ਸੀ, ਕੰਜ਼ਰਵੇਟਿਵ ਪਾਰਟੀ ਦੇ ਵਿੱਚ, ਤੇ ਇੱਕ ਆਪਣਾ ਪੰਜਾਬੀ ਬੰਦਾ ਡਾਕਟਰ ਸੀ, ਆਪਣੇ ਆਯੁਰਵੈਦਿਕ ਡਾਕਟਰ, ਤੇ ਉਹਨੂੰ ਮੈਂ ਕਿਹਾ ਵੀ ਪਾਰਟੀ ਦੀ ਮੈਂਬਰਸ਼ਿਪ ਲੈ ਲੈ। ਉਹ ਕਹਿੰਦਾ ਨਹੀਂ ਜੀ ਮੈਂ ਲਿਬਰਲ ਪਾਰਟੀ ਦਾ ਮੈਂਬਰ ਆ। ਮੈਂ ਪੂਰੀ ਡਿਟੇਲ ਉਸੇ ਤਰ੍ਹਾਂ ਗੱਲ ਦੱਸਾਂਗਾ ਵੀ ਜਿਵੇਂ ਹੈ ਆ, ਕਿਉਂਕਿ ਇਹ ਹਕੀਕਤ ਹੈ ਸਾਡੀ। ਤੇ ਮੈਂ ਉਹਨੂੰ ਵੈਸੇ ਪੁੱਛਣ ਲੱਗ ਗਿਆ ਵੀ ਤੂੰ ਲਿਬਰਲ ਕਿਉਂ ਚੁਣੀ ਆ? ਕਹਿੰਦਾ ਉਹਦੇ ਬਾਰੇ ਮੈਂ ਪੜ੍ਹਾ, ਉਹਦਾ ਪਲੇਟਫਾਰਮ ਪੜ੍ਹਿਆ, ਮੈਨੂੰ ਚੰਗਾ ਲੱਗਿਆ। ਮੈਂ ਕਿਹਾ ਵੈਰੀ ਵੈਲ ਡਨ ਕਿ ਵੀ ਤੁਸੀਂ ਪੜ੍ਹ ਕੇ ਗਏ ਹੋ। ਕਿਹੜੀ ਤੈਨੂੰ NDP ਦੀ ਜਾਂ ਫਿਰ ਆਪਣੇ ਕੰਜ਼ਰਵੇਟਿਵ ਦੀ ਗੱਲ ਚੰਗੀ ਨਹੀਂ ਲੱਗੀ? ਇਹ ਦੋ ਮੇਨ ਪਾਰਟੀਆਂ ਸੀ ਉਹਦੇ ਬਰਾਬਰ। ਤੇ ਉਹ ਕਹਿੰਦਾ ਜੀ ਮੈਂ ਇਹਨਾਂ ਬਾਰੇ ਪੜ੍ਹਿਆ ਨਹੀਂ, ਇਹਨਾਂ ਦੇ ਪਲੇਟਫਾਰਮ 'ਤੇ ਮੈਂ ਗਿਆ ਨਹੀਂ ਕਦੇ। ਤੇ ਉਹ ਮੈਂ ਪੁੱਛਿਆ ਤੇਰਾ ਨਹੀਂ ਹੋਇਆ ਵੀ ਤੂੰ ਇੱਕ ਤਾਂ ਪੜ੍ਹਿਆ ਉਹਦਾ ਹੀ ਕਰ ਲਿਆ, ਪਰ ਦੂਜੇ ਵੀ ਪੜ੍ਹ ਲੈਂਦਾ, ਕੰਪੈਰੀਜ਼ਨ ਹੋ ਜਾਂਦਾ। ਉਹ ਕਹਿੰਦਾ ਇਹ ਗੱਲ ਨਹੀਂ ਹੈ, ਮੈਂ ਇਸ ਲਈ ਚੂਜ਼ ਕੀਤੀ ਹੈ ਲਿਬਰਲ ਕਿਉਂਕਿ ਮੈਂ ਜਦੋਂ ਕੈਨੇਡਾ ਆਇਆ 1992 ਦੇ ਵਿੱਚ, ਤੇ ਮੈਂ 6 ਮਹੀਨੇ ਵਿੱਚ ਕੈਨੇਡਾ ਆ ਗਿਆ ਸੀ, ਲਿਬਰਲ ਦੀਆਂ ਪਾਲਿਸੀਜ਼ ਬਹੁਤ ਵਧੀਆ ਇਮੀਗ੍ਰਾਂਟਸ ਦੇ ਵਾਸਤੇ, ਤੇ ਉਹ ਮੈਨੂੰ ਬਹੁਤ ਤੇਜ਼ੀ ਨਾਲ ਲੈ ਆਏ। ਤੇ ਮੈਂ ਸਤਿਕਾਰ ਨਾਲ ਕਿਹਾ ਡਾਕਟਰ ਸਾਹਿਬ ਤੁਸੀਂ ਪੜ੍ਹੇ ਲਿਖੇ ਹੋ, ਪਰ 1992 'ਚ ਲਿਬਰਲ ਪਾਰਟੀ ਪਾਵਰ 'ਚ ਨਹੀਂ ਸੀ, ਉਦੋਂ ਕੰਜ਼ਰਵੇਟਿਵ ਸੀ, ਮਲਰੂਨੀ ਦੀ ਗਵਰਨਮੈਂਟ ਸੀ। ਕਹਿੰਦਾ ਨਹੀਂ, ਕਹਿੰਦਾ ਉਹ ਲਿਬਰਲ ਸੀ। ਮੈਂ 1993 ਦੇ ਵਿੱਚ ਕ੍ਰਿਸ਼ਨ ਦੀ ਗਵਰਨਮੈਂਟ ਬਣੀ ਹੈ, ਵੀ ਤੁਸੀਂ ਉਹਦੇ ਵਿੱਚ ਆਏ ਹੋ, ਜੇ ਤੁਸੀਂ ਉਹਦੇ ਨਾਲ ਵੀ ਜਾਂਦੇ ਹੋ ਤਦ ਵੀ ਤੁਹਾਡੀ ਲਿਬਰਲ ਪਾਰਟੀ ਨਹੀਂ ਬਣਦੀ। ਬਈ ਤੁਸੀਂ ਨਾ ਜਦੋਂ ਕਦੇ ਕਿਸੇ ਨੇ ਵੀ ਪੋਲੀਟਿਕਸ ਦੇ ਵਿੱਚ ਆਉਣਾ ਵੀ ਤੁਸੀਂ ਕਿੱਥੇ ਖੜੇ ਹੋ ਤੁਹਾਡੇ, ਕਿਉਂਕਿ ਜਿਹੜੀਆਂ ਪਾਰਟੀਆਂ ਦੇ ਵੱਖ ਵੱਖ ਵਿਚਾਰਧਾਰਾ ਨੇ, ਵੀ ਤੁਸੀਂ ਇਹਨਾਂ ਨੂੰ ਇਹਦੇ ਵਿੱਚ। ਕਹਿੰਦਾ ਅੱਛਾ, ਕਹਿੰਦਾ ਫਿਰ ਇਹ ਨਹੀਂ ਸੀ ਉਹ ਸੀ? ਮੈਂ ਕਿਹਾ ਵੀ ਓਬੀਅਸਲੀ ਇਹ ਤਾਂ ਲਿਖਿਆ ਹੋਇਆ ਤਾਂ ਇਤਿਹਾਸ ਹੈ, ਇਹ ਕਿਹੜਾ ਕੋਈ ਬਦਲ ਸਕਦਾ ਵੀ ਉਦੋਂ ਕੌਣ ਸੀ ਪਾਵਰ ਦੇ ਵਿੱਚ ਜਾਂ ਗਵਰਨਿੰਗ ਪਾਰਟੀ ਕਿਹੜੀ ਸੀ। ਤੇ ਉਹ ਕਹਿੰਦਾ ਅੱਛਾ ਲਿਆਓ ਲਿਆਓ ਫਿਰ ਫੋਰਮ, ਮੈਂ ਮੈਂਬਰ ਬਣਦਾ। ਕਿਉਂਕਿ ਜਿਹੜੇ ਜਿਹੜੀਆਂ ਪਾਰਟੀਜ਼ ਨੇ, ਪਾਰਟੀ ਦੀ ਇੱਕ ਪਲੇਟਫਾਰਮ ਹੁੰਦਾ, ਜਦੋਂ ਲੀਡਰ ਆਉਂਦਾ ਹੈ ਕਿਸੇ ਪਾਰਟੀ ਦਾ, ਉਹ ਪਾਰਟੀ ਦੀਆਂ ਨੀਤੀਆਂ ਬਦਲ ਲੈਂਦਾ, ਦਿਸ ਇਜ਼ ਦਾ ਵੇ ਇਟ ਹੈਜ਼ ਬਿਨ ਆਲਵੇਜ਼। ਤੇ ਇਸ ਤਰ੍ਹਾਂ ਹੀ ਚੱਲਣਾ, ਕਿਉਂਕਿ ਲੀਡਰ ਨੇ ਇਲੈਕਸ਼ਨ ਜਿੱਤਣੀ ਹੁੰਦੀ ਹੈ ਤੇ ਲੀਡਰ ਹੀ ਚੂਜ਼ ਕਰਦਾ ਵੀ ਨੀਤੀਆਂ ਕੀ ਹੋਣੀਆਂ ਨੇ ਅੱਗੇ। ਕੰਜ਼ਰਵੇਟਿਵ ਪਾਰਟੀ ਵਿੱਚ ਬੜਾ ਚੰਗਾ ਵਧੀਆ ਸਾਰਿਆਂ ਦਾ ਮਿੱਤਰਤਾ, ਪ੍ਰਾਈਮ ਮਿਨਿਸਟਰ ਤੱਕ ਤੇ ਬਾਕੀ ਮੰਤਰਾਲੇ MP ਜਿੰਨੇ ਵੀ ਹੈ ਸੀ ਸਾਰਿਆਂ ਨਾਲ ਵਧੀਆ ਰਿਲੇਸ਼ਨ ਸੀ।
ਤੇ ਪਰ ਜਦੋਂ ਸਟੀਵਨ ਹਾਰਪਰ ਦੇ ਆਖਰੀ ਸਾਲ ਸੀ 2014 2013 ਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਕਾਨੂੰਨ ਇਹੋ ਜਿਹਾ ਲੈ ਕੇ ਆਉਂਦੇ ਕਿ ਵੀ ਜਿਹਦੇ ਨਾਲ ਜਿਹੜਾ ਬੰਦਾ ਕੋਈ ਬਾਹਰੋਂ ਆਇਆ ਜੰਮ ਕੇ ਉਹਨੂੰ ਡਿਪੋਰਟ ਕੀਤਾ ਜਾ ਸਕਦਾ ਸੀ ਭਾਵੇਂ ਉਹ ਸਿਟੀਜ਼ਨ ਬਣ ਗਿਆ ਹੋਵੇ ਤੇ ਭਾਵੇਂ ਉਹਦੇ ਅਗਾਂਹ ਬੱਚੇ ਹੋਣ। ਕਈ ਦੇਸ਼ਾਂ ਤੋਂ ਲੋਕ ਆਉਂਦੇ ਨੇ ਉਹਨਾਂ ਦੇ ਅਗਰ ਬੱਚੇ ਇੱਥੇ ਪੈਦਾ ਹੁੰਦੇ ਨੇ ਉਹ ਫਿਰ ਵੀ ਐਲੀਜੀਬਲ ਹੁੰਦੇ ਨੇ ਆਪਣੇ ਜਿਹੜੇ ਐਨਸੈਸਟਰ ਦੀ ਕੰਟਰੀ ਦੇ ਸਿਟੀਜ਼ਨਸ਼ਿਪ ਲਈ, ਜਿਵੇਂ ਲੋਕ ਇੰਗਲੈਂਡ ਤੋਂ ਆਏ ਨੇ ਕਿ ਯੂਰੋਪੀਅਨ ਕੰਟਰੀਜ਼ ਦੇ ਇਹੋ ਜਿਹੇ ਲਾਅ ਨੇ, ਤੇ ਉਹ ਚੀਜ਼ ਮੈਨੂੰ ਚੰਗੀ ਵੀ ਕੈਨੇਡੀਅਨ ਇਜ਼ ਅ ਕੈਨੇਡੀਅਨ। ਅਗਰ ਤੁਸੀਂ ਇੱਥੇ ਪੈਦਾ ਹੋਏ ਹੋ, ਅਗਰ ਕਿਸੇ ਇੱਥੋਂ ਪੈਦਾ ਹੋਏ ਬੱਚੇ ਨੂੰ ਤੁਸੀਂ ਡਿਪੋਰਟ ਕਰ ਦਿਓ ਕਿਸੇ ਉਸ ਦੇਸ਼ ਨੂੰ ਜਿੱਥੇ ਦਾ ਉਹਨੂੰ ਪਤਾ ਵੀ ਨਹੀਂ ਹੈ, ਉਹਦਾ ਪਾਰਟੀ ਮੈਂ ਵਿਰੋਧ ਕੀਤਾ। ਮੈਂ ਕਿਹਾ ਵੀ ਇਹ ਗੱਲ ਸਹੀ ਨਹੀਂ ਹੈ। ਮੈਨੂੰ ਵਿੱਚ ਬੰਦੇ ਕਹਿੰਦੇ ਕਿ ਬਈ ਤੂੰ ਤੇ ਡਿਪੋਰਟ ਨਹੀਂ ਹੋ ਸਕਦਾ ਕਿਉਂਕਿ ਇੰਡੀਆ ਤੇ ਅਲਾਓ ਨਹੀਂ ਕਰਦਾ, ਤੁਸੀਂ ਜਾਂ ਤੇ ਹੋ ਜਾਂ ਨਹੀਂ ਹੋ। ਤੇ ਪਰ ਫਿਰ ਵੀ ਮੈਂ ਕਿਹਾ ਵੀ ਇਹ ਚੀਜ਼ ਦੇ ਮੈਂ ਖਿਲਾਫ ਹਾਂ। ਉਹ ਕਹਿੰਦੇ ਵੀ ਪਾਰਟੀ ਤੇ ਇਹ ਲੀਡਰ ਦਾ ਇਹ ਆਰਡਰ ਹੈ, ਉਹਨੇ ਕਿਹਾ ਵੀ ਲੀਡਰ ਤੇ ਅਸੀਂ ਚੁਣਦੇ ਹਾਂ। ਮੈਂ ਫਿਰ ਉਹ ਪਾਰਟੀ ਛੱਡ ਦਿੱਤੀ ਤੇ ਮੈਂ ਜਦੋਂ ਇਲੈਕਸ਼ਨ ਲੜਿਆ ਸੀ ਮੈਂ NDP ਪਾਰਟੀ ਦੇ ਵੱਲੋਂ ਲੜਿਆ ਸੀ, ਕਿਉਂਕਿ ਜੇ ਅਸੀਂ ਬੁਰਾਈ ਦੇ ਖਿਲਾਫ ਨਹੀਂ ਬੋਲਾਂਗੇ, ਮੈਨੂੰ ਉਹਦਾ ਚੰਗਾ ਮਿਲਿਆ, ਮੈਂ ਬੈਠਾ ਹਾਂ, ਮੇਰੀ ਗੱਲ ਸੁਣੀ ਜਾਂਦੀ ਹੈ, ਸਿਰਫ ਇੰਨਾ ਇਨਫ ਨਹੀਂ ਹੈ। ਜਦੋਂ ਕਦੇ ਕਾਨੂੰਨ ਬਦਲਦੇ ਨੇ, ਚੀਜ਼ਾਂ ਸਾਡੇ ਖਿਲਾਫ ਜਾਂਦੀਆਂ ਨੇ, ਤੇ ਸ਼ਾਇਦ ਮੈਂ ਸੋਚਿਆ ਵੀ ਮੇਰੇ ਬੱਚੇ ਅੱਗੇ, ਅਗਰ ਬੱਚੇ ਅੱਗੇ ਗ੍ਰੈਂਡ ਕਿਡ ਗ੍ਰੇਟ ਗ੍ਰੈਂਡ ਕਿਡ ਪਤਾ ਨਹੀਂ ਕੀ ਹੁੰਦੇ ਨੇ, ਅਗਰ ਉਹਨਾਂ 'ਤੇ ਕਦੇ ਮੁਸ਼ਕਲ ਆਉਂਦੀ ਹੈ ਤੇ ਉਹ ਅਗਰ ਮੈਂ ਉਸ ਸਮੇਂ ਪਛਤਾਊਂਗਾ ਤਾਂ ਮੈਨੂੰ ਪੁੱਛਣਗੇ ਵੀ ਬਾਪੂ ਜਦੋਂ ਇਹ ਕਾਨੂੰਨ ਬਦਲਿਆ ਸੀ ਉਦੋਂ ਤੂੰ ਕੀ ਕੀਤਾ ਸੀ। ਤੇ ਇਹ ਜਿਹੜੀਆਂ ਚੀਜ਼ਾਂ ਜ਼ਰੂਰ ਜ਼ਹਿਨ ਵਿੱਚ ਰੱਖਣੀਆਂ ਚਾਹੀਦੀਆਂ ਨੇ, ਔਰ ਮੈਂ ਇਹਨਾਂ ਨੂੰ ਹਮੇਸ਼ਾ ਮਨ ਦੇ ਵਿੱਚ ਰੱਖ ਕੇ ਚੱਲਦਾ। ਔਰ ਜਦੋਂ ਕਦੇ ਕੁਝ ਵੀ ਕੋਈ ਬਦਲ ਹੋਣ ਦੀ ਗੱਲ ਹੁੰਦੀ ਹੈ, ਅਗਰ ਉਹ ਚੰਗਾ ਨਹੀਂ ਹੈ ਔਰ ਸਾਡੇ ਭਵਿੱਖ ਦੇ ਲਈ ਜਾਂ ਜਿਹੜੇ ਇਹਦੇ ਵਿੱਚ ਵਿਤਕਰਾ ਪੈਦਾ ਕਰਦਾ, ਦੋ ਤਰ੍ਹਾਂ ਦੀ ਟੂ ਟੀਅਰ ਸਿਟੀਜ਼ਨਸ਼ਿਪ ਹੁੰਦੀ ਹੈ ਕੈਨੇਡਾ ਦੀ, ਤੇ ਉਹਦੇ ਖਿਲਾਫ਼ ਉਦੋਂ ਵੀ ਆਵਾਜ਼ ਉਠਾਈ ਹੈ। ਤੇ ਹਮੇਸ਼ਾ ਹੀ ਮਨੁੱਖਤਾ ਦੀ ਜਿਹੜੀ ਰੇਸ ਇੱਕ ਹੈ, ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨ ਵੋ, ਤੇ ਇਹਦੇ ਵਿੱਚ ਦੋ ਤਹਾਂ ਨਹੀਂ ਹੋਣੀਆਂ ਚਾਹੀਦੀਆਂ। ਦੋ ਤਹਾਂ ਨਹੀਂ ਹੋਣੀਆਂ ਚਾਹੀਦੀਆਂ, ਲੇਕਿਨ ਬਹੁਤ ਅੱਛੀ ਗੱਲ ਤੁਸੀਂ ਕਰਦੇ ਪਏ ਹੋ। ਸੋ ਮੈਂ ਤੁਹਾਡੇ ਕੋਲੋਂ ਹੁਣ ਜਾਣਨਾ ਚਾਹਾਂਗਾ ਕਿ ਕਿਉਂਕਿ ਮੈਂ ਦੋ ਸਵਾਲ ਤੁਹਾਨੂੰ ਕਰਨੇ ਨੇ, ਇੱਕ ਤੁਹਾਡੇ ਟੈਲੀਵਿਜ਼ਨ ਬਾਰੇ ਔਰ ਦੂਜੀ ਗੱਲ ਕਰਨੀ ਹੈ ਮੈਂ ਤੁਹਾਡੇ ਪਹਿਲੀ ਵਾਲੀ ਕਿ ਬਤੌਰ ਇੱਕ ਪੋਲੀਟੀਸ਼ੀਅਨ ਅਮਰਜੀਤ ਸਿੰਘ ਸਾਂਗਾ ਕਿੰਨਾ ਆਪਣੇ ਆਪ ਨੂੰ ਸਫਲ ਪੋਲੀਟੀਸ਼ੀਅਨ ਸਮਝਦੇ ਨੇ। ਪੋਲੀਟੀਸ਼ੀਅਨ ਦੀ ਗੱਲ ਪਹਿਲਾਂ ਕਰ ਲੈਂਦੇ ਹਾਂ। ਪੋਲੀਟਿਕਸ ਵਿੱਚ ਕੁਝ ਵੀ ਸਫਲ ਜਾਂ ਅਸਫਲ ਨਹੀਂ ਗਿਣਿਆ ਜਾਂਦਾ, ਕਿਉਂਕਿ ਪੋਲੀਟਿਕਸ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ, ਲੋਕ ਨੇ ਜਿਹੜੇ ਨਾ, ਦੋ ਤਰ੍ਹਾਂ ਦੇ ਲੋਕ ਨੇ। ਇੱਕ ਲੋਕ ਨੇ ਜਿਹੜੇ ਸੋਚ ਕੇ ਵੋਟ ਪਾਉਂਦੇ ਨੇ, ਇੱਕ ਤੁਹਾਨੂੰ ਜਾਣ ਕੇ ਵੋਟ ਪਾਉਂਦੇ ਨੇ, ਇੱਕ ਲੋਕ ਨੇ ਜਿਹੜੇ ਪੋਲ ਦੇਖ ਕੇ ਵੋਟ ਪਾਉਂਦੇ ਨੇ। ਔਰ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ ਚੱਲ ਜਾਓ, ਚਾਹੇ ਕੈਨੇਡਾ ਆ, ਅਮੈਰੀਕਾ ਆ, ਇੰਡੀਆ ਆ, ਜਿਹੜੇ ਵੀ ਦੇਸ਼ ਵਿੱਚ ਵੋਟਾਂ ਪੈਂਦੀਆਂ ਨੇ, ਉੱਥੇ ਪਾਰਟੀ ਨਾਲ ਜੁੜੇ ਲੋਕ ਹੁੰਦੇ ਆ, ਤੇ ਇਸ ਲਈ ਬਹੁਤ ਲੋਕ ਤੁਹਾਨੂੰ ਸੁਣਨਾ ਚਾਹੁੰਦੇ ਨੇ। ਔਰ ਜਿੱਥੇ ਪਾਰਟੀ ਬੇਸ ਪੋਲੀਟਿਕਸ ਹੈ ਉੱਥੇ ਲੋਕਲ ਕੈਂਡੀਡੇਟ ਦਾ ਬਹੁਤ ਜ਼ਿਆਦਾ ਇਨਪੁੱਟ ਨਹੀਂ ਹੁੰਦਾ, ਸ਼ਾਇਦ ਇਸੇ ਕਰਕੇ ਵੀ ਜਦੋਂ ਸਰਕਾਰਾਂ ਬਣ ਜਾਂਦੀਆਂ ਨੇ ਲੋਕਲ ਚੀਜ਼ ਨੂੰ ਬਹੁਤ ਜ਼ਿਆਦਾ ਤਰਜੀਹ ਨਹੀਂ ਦਿੱਤੀ ਜਾਂਦੀ, ਕਿਉਂਕਿ ਪਾਰਟੀ ਪਲੇਟਫਾਰਮ 'ਤੇ ਜਿੱਤਿਆ ਹੋਇਆ ਕੈਂਡੀਡੇਟ ਹੁੰਦਾ ਹੈ। ਅਤੇ ਔਰ ਇਹਦੇ ਵਿੱਚ ਸਫਲ ਕਦੋਂ ਹੋ ਜਾਵੇ ਬੰਦਾ, ਸਫਲ ਤਾਂ ਉਹ ਹੈ ਜਿਹਦੀ ਕੋਈ ਲੈਗਸੀ ਹੋਵੇ, ਅਤੇ ਜੇ ਕਈ ਤਾਂ ਪ੍ਰਾਈਮ ਮਿਨਿਸਟਰ ਵੀ ਬਣ ਕੇ ਚੱਲ ਜਾਂਦੇ, ਲੈਗਸੀ ਕੋਈ ਨਹੀਂ ਹੁੰਦੀ, ਤੁਸੀਂ ਦੁਨੀਆਂ ਨੂੰ ਦਿੱਤਾ ਕੀ ਹੈ। ਔਰ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ ਕਿ ਜਿਹੜਾ ਪੋਲੀਟਿਕਸ ਦੇ ਵਿੱਚ ਨਾ, ਮੈਂ ਥੋੜ੍ਹਾ ਜਿਹਾ ਅਰਲੀ ਏਜ ਦੇ ਵਿੱਚ ਆ ਗਿਆ ਸੀ, ਤਕਰੀਬਨ 40 ਸਾਲ ਤੋਂ ਥੱਲੇ ਜਿਹੜਾ ਉਮਰ ਦਾ ਬੰਦਾ ਆ ਉਹਨੂੰ ਪੋਲੀਟਿਕਸ ਵਿੱਚ ਨਹੀਂ ਆਉਣਾ ਚਾਹੀਦਾ, ਉਹਨੂੰ ਤਜਰਬਾ ਹਾਸਲ ਕਰਨਾ ਚਾਹੀਦਾ, ਕਿਉਂਕਿ ਜਿਹੜਾ ਪੋਲੀਟਿਕਸ ਹੈ ਇਹ ਕੁਛ ਦੇਣ ਦਾ ਸਮਾਂ, ਇਹ ਗੇਨ ਕਰਨ ਦਾ ਸਮਾਂ ਨਹੀਂ ਹੈ। ਤੁਸੀਂ ਆਪਣੀ ਜ਼ਿੰਦਗੀ 'ਚ ਚੰਗੀ ਕਮਾਈ ਕਰੋ, ਚੰਗਾ ਐਕਸਪੀਰੀਅੰਸ ਲਵੋ, ਕਿਉਂਕਿ ਐਕਸਪੀਰੀਅੰਸ ਲੋਕਾਂ ਦੀ ਪਾਰਲੀਮੈਂਟ ਦੇ ਵਿੱਚ ਜਾਂ ਵਿਧਾਨ ਸਭਾ ਦੇ ਵਿੱਚ ਜ਼ਰੂਰਤ ਹੈ। ਉੱਥੋਂ ਕਈ ਅੱਜ ਕੱਲ੍ਹ ਤਾਂ ਮੈਂ ਦੇਖਦਾ ਕਿ 20-20 ਸਾਲ ਦੇ ਬੱਚੇ, 24-24, 25-25 ਸਾਲ ਦੇ ਬੱਚਿਆਂ ਨੂੰ ਪੇਰੈਂਟਸ ਜੋ ਨਹੀਂ ਕਰ ਸਕੇ ਉਹਨਾਂ ਤੋਂ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਮੈਂ ਹਮੇਸ਼ਾ ਕਹਿੰਦਾ ਵੀ ਭਾਈ ਇਹਨਾਂ ਨੂੰ ਕੰਮ ਕਰਨ ਦਿਓ ਬਾਹਰ, ਤਜਰਬਾ ਹਾਸਲ ਕਰਨ ਦਿਓ, ਔਰ ਡਿਗਰੀ ਲੈ ਲੈਣੀ ਯੂਨੀਵਰਸਿਟੀ ਦੀ। ਕੋਈ ਕਹਿੰਦਾ ਮੈਨੇ ਲਾਅ ਕਰ ਲਿਆ, ਕੋਈ ਕਹਿੰਦਾ ਨੇ ਆਹ ਕਰ ਲਿਆ, ਮਾਸਟਰਸ ਕਰ ਲਈ ਹੈ, ਮਾਸਟਰਸ ਕਰ ਲਈ ਹੈ ਅਤੇ ਹੁਣ ਤਜਰਬਾ ਕਰੋ। ਤਜਰਬਾ ਕਰਕੇ ਫਿਰ ਤੁਸੀਂ ਆਪਣੇ ਘਰ ਪਰਿਵਾਰ ਦਾ ਪੂਰਾ ਘਰ ਪਾਲ ਕੇ, ਘਰ ਫ੍ਰੀ ਕਰਕੇ, ਸਾਰਾ ਕੁਛ ਕਰਕੇ ਫਿਰ ਪੋਲੀਟਿਕਸ ਦੇ ਵਿੱਚ ਆਓ, ਫਿਰ ਕੁਛ ਦੇਸ਼ ਨੂੰ ਦਿਓ। ਜਦੋਂ ਤੁਹਾਡੀ ਦੇਸ਼ ਨੂੰ ਦੇਣ ਦੀ ਤਰੀ ਸਮਾਂ ਹੈ ਉਦੋਂ ਦਿਓ, ਜਦੋਂ ਘਰ ਨੂੰ ਕੁਛ ਦੇਣਾ ਉਦੋਂ ਘਰ ਨੂੰ ਦਿਓ। ਜਿਹੜੇ ਬੰਦੇ ਇਹਦੇ ਵਿੱਚੋਂ ਕੁਛ ਕਮਾਉਣ ਲਈ ਆਉਂਦੇ ਆ ਉਹ ਜਿਹੜੇ ਨੇ ਘਾਤਕ ਹੈ, ਉਹਨਾਂ ਦੇਸ਼ਾਂ ਦੀਆਂ ਤਰੱਕੀਆਂ ਨੇ ਜਿਹੜੀਆਂ ਉਹ ਹੋਣੀਆਂ ਸੰਭਵ ਨਹੀਂ ਹੈ। ਮੈਨੂੰ ਲੱਗਦਾ ਕਿ ਜਦੋਂ ਬੰਦਾ ਇਹ ਸੋਚ ਕੇ ਜਾਂਦਾ ਕਿ ਪੋਲੀਟਿਕਸ ਮੈਂ ਜਾਣਾ ਪਾਵਰ ਲਈ ਜਾਣਾ, ਪਰ ਪੋਲੀਟਿਕਸ ਹੈ ਜਿਹੜੀ ਇਹ ਕੁਛ ਗਿਵ ਅਵੇ ਹੈ ਕਿ ਸਾਡੇ ਫਿਊਚਰ ਨੂੰ, ਸਾਡੇ ਬੱਚਿਆਂ ਨੂੰ ਅਸੀਂ ਕੀ ਛੱਡ ਕੇ ਜਾਣਾ, ਉਹ ਇੱਕ ਦੇਣ ਦਾ ਤਰੀਕਾ ਹੈ।
ਸੋ ਅਮਰਜੀਤ ਸਿੰਘ ਸਾਂਗਾ ਜੀ, ਬਹੁਤ ਤੁਸੀਂ ਵਿਸਤਾਰ ਵਿੱਚ ਇਹਦਾ ਜਵਾਬ ਦਿੱਤਾ, ਬਹੁਤ ਚੰਗਾ ਵੀ ਲੱਗਾ। ਔਰ ਰਾਜਨੀਤੀ ਜਿਹੜੀ ਹੈ ਇਹਦੇ ਵਿੱਚ ਲੈਣ ਵਾਲੀ ਗੱਲ ਜਿਹੜੀ ਸੋਚ ਕੇ ਆਓਗੇ ਤਾਂ ਫਿਰ ਇਹਦੇ ਸਫਲਤਾ ਜਿਹੜੀ ਹੈ ਨਾ ਤਾਂ ਮਿਲਦੀ ਹੈ ਤਾਂ ਨਾ ਮਿਲਣ ਦੀ ਕੋਈ ਆਸ ਹੈ। ਔਰ ਜੇ ਤੁਸੀਂ ਕੋਈ ਦੇਣ ਨੂੰ ਆ ਰਹੇ ਹੋ, ਮਿਲਣਾ ਕੇਵਲ ਇੱਥੋਂ ਦੀ ਮੈਂਟਲ ਸੈਟਿਸਫੈਕਸ਼ਨ ਹੈ। ਜੇ ਉਹਦੀ ਉਮੀਦ ਕਰਕੇ ਆਏ ਹੋ ਤਾਂ ਬਹੁਤ ਚੰਗੀ ਗੱਲ ਹੈ, ਤੇ ਜੇ ਕੁਝ ਹੋਰ ਆਸ ਕਰਕੇ ਆਏ ਹੋ ਤੇ ਫਿਰ ਬਿਲਕੁਲ ਨਾ ਆਓ। ਇਹ ਬੜੀ ਵੱਡੀ ਗੱਲ ਹੈ ਔਰ ਇਹ ਨਵੇਂ ਆਉਣ ਵਾਲੇ ਬੰਦਿਆਂ ਵਾਸਤੇ ਇੱਕ ਬੜਾ ਵੱਡਾ ਸੁਨੇਹਾ ਹੈ ਕਿ ਰਾਜਨੀਤੀ ਜਿਹੜੀ ਹੈ ਸਮੇਂ ਸਿਰ ਕੁਝ ਲੈਣ ਦੀ ਗੱਲ ਨਹੀਂ, ਦੇਣ ਦੀ ਗੱਲ ਹੈ। ਔਰ ਦੇਣਾ ਮਿਲਣਾ ਸਿਰਫ ਉੱਥੋਂ ਕੇਵਲ ਤਾਂ ਕੇਵਲ ਤੁਹਾਨੂੰ ਮਾਨਸਿਕ ਸੰਤੁਸ਼ਟੀ ਹੈ, ਇਸ ਤੋਂ ਇਲਾਵਾ ਕੁਝ ਨਹੀਂ ਮਿਲਣਾ। ਸੋ ਹੁਣ ਗੱਲ ਕਰਾਂਗੇ ਬਤੌਰ ਟੈਲੀਵਿਜ਼ਨ ਐਂਕਰ ਔਰ ਟੈਲੀਵਿਜ਼ਨ ਦੀ ਵਿਸਤਾਰ ਦੇ ਉੱਤੇ ਕੰਮ ਕਰਨੇ ਆ, ਕਿਉਂਕਿ ਸਾਡਾ ਚੜ੍ਹਦੀ ਕਲਾ ਦਾ ਅਦਾਰਾ ਜਿਹੜਾ ਹੈ ਤੁਹਾਡੀ ਸਫਲਤਾ ਵਾਸਤੇ, ਤੁਹਾਡੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਇਹ ਕੋਸ਼ਿਸ਼ ਕਰਦਾ ਰਹੇਗਾ। ਲੇਕਿਨ ਅਸੀਂ ਬਰੀਫ ਹੀ ਜਾਣਨਾ ਚਾਹਾਂਗੇ ਕਿ ਤੁਹਾਡੇ ਟੀਵੀ ਚੈਨਲ ਜਿਹੜੇ ਤੁਸੀਂ ਲਾਈਵ ਪ੍ਰੋਗਰਾਮ ਦਿੱਤੇ ਨੇ ਉਹਨਾਂ ਬਾਰੇ ਕੋਈ ਸਾਨੂੰ ਦਰਸ਼ਕਾਂ ਨੂੰ ਜਾਣਕਾਰੀ ਦਿਓ, ਉਸਦਾ ਨਾਮ ਦੇ ਕੇ, ਕਿਉਂਕਿ ਮੈਂ ਨਾਂ ਆਪਣੇ ਆਪ ਨਹੀਂ ਲਿਆ ਸੀ, ਤੁਹਾਡੇ ਕੋਲੋਂ ਦਵਾਉਣਾ ਚਾਹੁੰਦਾ ਸੀ ਕਿ ਉਸ ਟੀਵੀ ਚੈਨਲ ਦਾ ਨਾਂ ਕੀ ਹੈ ਔਰ ਨਾਲ ਹੀ ਤੁਸੀਂ ਕਿੱਦਾਂ ਉਹਦੇ ਲਾਈਵ ਟੈਲੀਕਾਸਟ ਪਹਿਲੇ ਦਿੱਤੇ ਨੇ ਉਹਨਾਂ ਤੇ ਸਾਡੇ ਦਰਸ਼ਕਾਂ ਨਾਲ ਸਾਂਝ ਪਾਓ, ਫਿਰ ਅਸੀਂ ਤੁਹਾਡੇ ਕੋਲੋਂ ਤੁਹਾਡਾ ਧੰਨਵਾਦ ਕਰਕੇ ਵਿਦਾਇਗੀ ਲਵਾਂਗੇ। ਜੀ, ਟੈਲੀਵਿਜ਼ਨ ਦੇ ਵਿੱਚ ਆਉਣਾ ਵੀ ਇੱਕ ਸਵਾਬ ਹੈ, ਵੈਸੇ ਇਹ ਵੀ ਸੋਚ ਕੇ ਨਹੀਂ ਸੀਗਾ। 1995 ਦੇ ਵਿੱਚ ਪਹਿਲੀ ਵਾਰ ਅਸੀਂ ਇੱਥੇ ਵਿਸਾਖੀ ਮੇਲਾ ਕਰਵਾਇਆ, ਜਿਹਦੇ ਵਿੱਚ ਬਹੁਤ ਸਾਰੇ ਕਲਾਕਾਰ ਸੀ, ਹੰਸ ਰਾਜ, ਮੁਹੰਮਦ ਸਦੀਕ, ਮਾਣਕ, ਮਨਮੋਹਨ ਵਾਰਸ ਤੇ ਬਹੁਤ ਸਾਰੇ ਆਪਣੇ ਭਗਵੰਤ ਮਾਨ। ਤੇ ਉਹ ਜਦੋਂ ਉਹਨੂੰ ਐਡਵਰਟਾਈਜ਼ ਕਰਨ ਲਈ ਤੁਹਾਨੂੰ ਪਤਾ ਟੀਵੀ ਚੈਨਲ ਤੇ ਜਾਣਾ ਪੈਂਦਾ, ਉਹਦੇ ਟੀਵੀ ਚੈਨਲ ਥੋੜੇ ਸੀ ਤੇ ਏਟੀਐਨ ਉਹਨਾਂ ਦੇ ਵਿੱਚੋਂ ਇੱਕ ਸੀ। ਤੇ ਏਟੀਐਨ ਤੇ ਉੱਥੇ ਗਏ ਤੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਬੰਦੇ ਡੀਸੈਂਟ ਲੱਗੇ, ਚੰਗੇ ਲੱਗੇ, ਵੀ ਜੋ ਗੱਲ ਕਰਦੇ ਆ ਉਹਦੇ ਤੇ ਚੰਗੇ ਚੱਲਦੇ ਆ। ਤੇ ਉਹਨਾਂ ਨੂੰ ਵੀ ਸਾਡਾ ਸੁਭਾਅ ਚੰਗਾ ਲੱਗਿਆ, ਉਹਨਾਂ ਹੌਲੀ ਹੌਲੀ ਮਿੱਤਰਤਾ ਵਾਲਾ ਮਾਹੌਲ ਬਣ ਗਿਆ। ਬਹੁਤ ਸਾਰੇ ਲੋਕਾਂ ਨੂੰ ਤੁਸੀਂ ਮਿਲਦੇ ਹੋ ਪਰ ਇੱਕ ਅੱਧਾ ਬੰਦਾ ਤੁਹਾਨੂੰ ਸਾਲ, ਦੋਵਾਂ, ਪੰਜਾਂ, ਸੱਤਾਂ ਸਾਲਾਂ ਬਾਅਦ ਮਿੱਤਰ ਬਣ ਜਾਂਦਾ ਤੁਹਾਡਾ ਕਿਸੇ ਨਾ ਕਿਸੇ ਫੀਲਡ ਦੇ ਵਿੱਚ। ਤੇ ਉਹ ਫਿਰ ਉਹਨਾਂ ਨੇ ਨਵਾਂ ਚੈਨਲ ਇਸ਼ੂ, ਨਵਾਂ ਚੈਨਲ ਲੈਣਾ ਸੀ, ਉਦੋਂ ਹਾਲੇ ਆਪਣੀ ਜਿਹੜੀ ਆ ਸੈਟੇਲਾਈਟ ਚੈਨਲ ਦੀ ਸਟਾਰਟ ਹੋਈ ਸੀ 1997 ਦੇ ਵਿੱਚ। ਤੇ ਅਸੀਂ ਉਹਦਾ ਹਿੱਸਾ ਬਣ ਗਿਆ, ਇਨਵੈਸਟਰ ਬਣ ਗਿਆ ਨਾਲ ਉਹਦੇ। ਤੇ ਹੌਲੀ ਹੌਲੀ ਚੈਨਲ ਵੱਧ ਗਿਆ ਏਟੀਐਨ ਦੇ, ਇਹ ਕੈਨੇਡਾ ਦਾ ਕੰਪਨੀ ਹੈ, ਇਹਦਾ ਇੰਡੀਅਨ ਏਟੀਐਨ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਤੇ ਉਹ ਬਹੁਤ ਸਾਰੇ ਉਹਨਾਂ ਨੇ ਪਲੇਟਫਾਰਮ ਇਸ ਹਿਸਾਬ ਨਾਲ ਸੈੱਟ ਕਰ ਲਿਆ ਕਿ ਬਹੁਤ ਸਾਰਿਆਂ ਨੂੰ ਇੱਥੇ ਡਿਸਟ੍ਰੀਬਿਊਸ਼ਨ ਜਿਹੜੀ ਹੁੰਦੀ ਹੈ ਉਹ ਬਣਾ ਲਈ ਆਪਦੀ, ਔਰ ਬਹੁਤ ਸਾਰੀਆਂ ਕੰਪਨੀਆਂ ਨਾਲ ਉਹਨਾਂ ਦੇ ਕੰਟੈਕਟਸ ਨੇ ਔਰ ਉਹਨਾਂ ਨੂੰ ਇੱਥੇ ਡਿਸਟ੍ਰੀਬਿਊਟ ਕਰਦੇ ਨੇ। ਪੰਜਾਬੀ ਦੇ ਚੈਨਲ ਹੁਣ 6-7 ਨੇ ਇਸ ਵੇਲੇ, ਤੇ ਉਹਦੇ ਵਿੱਚ ਪੰਜਾਬੀ ਦੀ ਇੱਕ ਜ਼ਰੂਰਤ ਸੀ ਤੇ ਉਹ ਕਹਿੰਦੇ ਵੀ ਤੂੰ ਪਾ ਕੰਪਨੀ ਦੇ ਵਿੱਚ ਆ, ਸਾਰਾ ਕੁਛ ਤੇਰਾ ਨਾਲ ਹੈ, ਪੈਸੇ ਲੈਣ ਦੇਣ, ਘਾਟਾ ਵੀ ਨਾਲ ਹੈ ਤੇ ਨਫ਼ਾ ਵੀ ਨਾਲ ਹੈ। ਤੇ ਇਸ ਲਈ ਮੈਂ ਫਿਰ ਤਕਰੀਬਨ ਮੈਨੂੰ ਲੱਗਦਾ ਕਿ ਮੈਂ 2004 ਤੋਂ ਜਿਹੜਾ ਸੀ ਉਹ ਟੀਵੀ ਦੇ ਨਾਲ ਜੁੜ ਗਿਆ ਜੀ। ਔਰ 2006 ਦੇ ਵਿੱਚ ਅਸੀਂ ਪਹਿਲਾ ਜਿਹੜਾ ਸੀ ਲਾਈਵ ਉਹ ਕੀਤਾ ਆਪਣਾ ਟੂਰਨਾਮੈਂਟ, ਕਬੱਡੀ ਟੂਰਨਾਮੈਂਟ। ਤੇ ਉਹ ਨਵੀਆਂ ਚੀਜ਼ਾਂ ਔਰ ਕਦੇ ਸੁਣੀਆਂ ਨਹੀਂ ਸੀ, ਤੇ ਉਹ ਹੌਲੀ ਹੌਲੀ ਜਿਵੇਂ ਜਿਵੇਂ ਅਸੀਂ ਕਰਨੀਆਂ ਸ਼ੁਰੂ ਕੀਤੀਆਂ, ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਕਿਉਂਕਿ ਕਈ ਵਾਰ ਕਈ ਰੈਕੋਰਡ ਨਹੀਂ ਮਿਲਦੇ, ਪਰ ਉਹ ਪੰਜਾਬੀ ਚੈਨਲ ਦੇ ਉੱਪਰ ਸਭ ਤੋਂ ਪਹਿਲਾ ਲਾਈਵ ਹੋਣ ਵਾਲਾ ਕਬੱਡੀ ਟੂਰਨਾਮੈਂਟ ਸੀ। ਉਸ ਤੋਂ ਬਾਅਦ ਤੇ ਹੁਣ ਤੇ ਚੈਨਲ ਬਣ ਗਏ ਪੂਰੇ ਕਬੱਡੀ ਦੇ। ਤੇ ਪਰ ਉਹ ਬੜਾ ਡਿਫਰੈਂਟ ਸੀ, ਆਪਣੇ ਆਪ ਨੂੰ ਵੀ ਨਹੀਂ ਸੀ ਪਤਾ ਜਦੋਂ ਸ਼ੁਰੂ ਕਰਨਾ ਸੀ ਵੀ ਹੋਣਾ ਕਿਵੇਂ ਹੈ, ਕਿਵੇਂ ਕਰਨਾ ਹੈ। ਤੇ ਪਰ ਉਹ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਲਈ, ਜਿਨ੍ਹਾਂ ਨੇ ਇੱਥੇ ਪਿਰਤ ਪਾਈ ਹੈ ਕੈਨੇਡਾ ਕੱਪ ਦੀ, ਤੇ ਉਹਨਾਂ ਦਾ ਟੂਰਨਾਮੈਂਟ ਸੀ, ਬਹੁਤ ਔਰਗਨਾਈਜ਼ਡ ਹੁੰਦਾ। ਤੇ ਸਾਨੂੰ ਵੀ ਕਾਫੀ ਸਾਰੇ ਲੋਕਾਂ ਨੂੰ ਪਹਿਲਾਂ ਬੈਠ ਕੇ ਕਰਨਾ ਪਿਆ ਵੀ ਹੋਣਾ ਕਿਵੇਂ ਹੈ, ਤੇ ਜੇ ਵਿੱਚ ਮੁਸ਼ਕਲ ਆ ਗਈ ਤੇ ਉੱਥੇ ਕੀ ਹੋਣਾ, ਕਿਉਂਕਿ ਕਬੱਡੀ ਦੇ ਵਿੱਚ ਰੋਕ ਆ ਜਾਵੇ, ਲੜਾਈ ਹੋ ਜਾਵੇ, ਕੁਛ ਹੋ ਜਾਵੇ, ਉਹ ਤੁਸੀਂ ਸਕਰੀਨ ਤੇ ਦਿਖਾ ਨਹੀਂ ਸਕਦੇ ਜਾਂ ਚੰਗਾ ਨਹੀਂ ਲੱਗਦਾ ਦਿਖਾਉਣਾ। ਤੇ ਇਹ ਚੀਜ਼ਾਂ ਕੀਤੀਆਂ ਤੇ ਫਿਰ ਅਸੀਂ ਕੈਨੇਡਾ ਦੇ ਵਿੱਚ, ਇੰਡੀਆ ਤੋਂ ਬਾਹਰ ਕਿਸੇ ਪਹਿਲੇ ਗੁਰਦੁਆਰੇ ਤੋਂ ਲਾਈਵ ਹੈ ਜਿਹੜਾ ਸ੍ਰੀ ਗੁਰੂ ਸਿੰਘ ਸਭਾ ਮਾਰਦਮ ਗੁਰਦੁਆਰਾ ਸਾਹਿਬ ਤੋਂ ਲਾਈਵ ਜਿਹੜੇ ਅਸੀਂ ਕੰਟੈਕਟਸ ਕੀਤੇ ਉਹਨਾਂ ਦਾ ਕਰਨਾ ਸ਼ੁਰੂ ਕੀਤਾ, ਔਰ ਨਗਰ ਕੀਰਤਨ ਲਾਈਵ ਪਹਿਲੇ ਜੀ ਉਹ ਕਰਨ ਦਾ ਮੌਕਾ ਮਿਲਿਆ। ਮਤਲਬ ਹੁਣ ਤਾਂ ਬਦਲ ਹੈ ਜਿਹੜਾ ਬਹੁਤ ਤੇਜ਼ੀ ਦੇ ਨਾਲ ਆ ਗਿਆ, ਔਰ ਇਹ ਜਿਹੜੀ ਚੀਜ਼ਾਂ ਦੀ ਸ਼ੁਰੂਆਤ ਹੈ ਔਰ ਬਹੁਤ ਵੱਡੇ ਲੈਵਲ ਤੇ ਏਟੀਐਨ ਕੈਨੇਡਾ ਦੇ ਵਿੱਚ ਯੋਗਦਾਨ ਹੈ। ਔਰ ਜੋ ਪੰਜਾਬੀ ਦੇ ਨਾਲ ਗੱਲਬਾਤ ਹੋਣੀ ਹੁੰਦੀ ਸੀ ਉਹਦੇ ਲਈ ਮੇਰੀ ਡਿਊਟੀ ਲੱਗਦੀ ਸੀ, ਤੇ ਮੈਂ ਆਪਣੇ ਵੱਲੋਂ ਜਿੰਨਾ ਵੀ ਯੋਗਦਾਨ ਪਾ ਸਕਿਆ। ਜਿਹੜੀ ਪੰਜਾਬੀ ਹੈ ਇਹਦਾ ਉਚਾਰਨ ਸ਼ੁੱਧ ਹੋਵੇ, ਜਿਹੜਾ ਕੋਈ ਬੰਦਾ ਲੈ ਕੇ ਆਉਂਦਾ, ਜਿਹੜੀ ਪ੍ਰੋਗਰਾਮਿੰਗ ਕੀਤੀ ਹੈ ਇਹ ਸੋਚ ਕੇ ਕੀਤੀ ਹੈ ਵੀ ਇਹ ਕਿਸੇ ਦੇ ਖਿਲਾਫ ਨਾ ਜਾਂਦੀ ਹੋਵੇ, ਕਿਸੇ ਇੱਕ ਨੂੰ ਉੱਪਰ ਚੱਕਣ ਦੇ ਲਈ ਅਸੀਂ ਬਾਕੀਆਂ ਦਾ ਨੁਕਸਾਨ ਨਾ ਕਰਦੇ ਹੋਈਏ। ਕਦੀ ਕਿਸੇ ਦੀ ਇੰਟਰਵਿਊ ਵੀ ਕੀਤੀ ਹੈ ਉਹਨੂੰ ਇਸੇ ਹੀ ਸਮਝ ਕੇ ਕੀਤੀ ਹੈ ਕਿ ਬਈ ਇਹ ਜਿਹੜੇ ਬੰਦੇ ਦੀ ਜਿਹੜੀ ਜਾਣਕਾਰੀ ਹੈ ਲੋਕਾਂ ਤੱਕ ਜਾਣੀ ਜ਼ਰੂਰੀ ਹੈ, ਬੇਸ਼ੱਕ ਉਹਦੇ ਵਿਚਾਰ ਸਾਡੇ ਤੋਂ ਵਿਰੋਧੀ ਹੋਣ। ਹਮੇਸ਼ਾ ਇਹ ਕਿਹਾ ਵੀ ਜੇ ਵਿਚਾਰ ਕਿਸੇ ਦੇ ਵਿਰੋਧ ਵਿੱਚ ਵੀ ਨੇ
ਚੰਗੀ ਭਾਸ਼ਾ ਦੇ ਵਿੱਚ ਉਹਨੂੰ ਆਪਾਂ ਬ੍ਰੋਡਕਾਸਟ ਕਰ ਸਕਦੇ, ਸਾਨੂੰ ਮੁਸ਼ਕਲ ਨਹੀਂ ਰਹੀ ਕਦੇ ਵੀ, ਕਿਉਂਕਿ ਜਦੋਂ ਤੁਹਾਡਾ ਆਪਦਾ ਉਹਦੇ ਵਿੱਚ ਕੋਈ ਗੇਨ ਨਹੀਂ ਹੈ, ਤੁਸੀਂ ਉਹਦੇ ਵਿੱਚ ਆਪਣੇ ਲਈ ਕੋਈ ਪ੍ਰੋਫਿਟ ਨਹੀਂ ਕੱਢ ਰਹੇ, ਤੇ ਫਿਰ ਜਿਹਦੇ ਖਿਲਾਫ ਵੀ ਬੋਲ ਰਹੇ ਉਹ ਵੀ ਮਾਈਂਡ ਨਹੀਂ ਕਰਦਾ। ਜਦੋਂ ਤੁਸੀਂ ਕਿਸੇ ਨੂੰ ਦੁਸ਼ਮਣ ਬਣਾ ਕੇ, ਕਿਸੇ ਲਾ ਕੇ, ਆਪਣਾ ਉਹਨੂੰ ਸਟੈਪ ਬਣਾ ਕੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਹੋ, ਉਦੋਂ ਦੁਨੀਆਂ 'ਚ ਮੁਸ਼ਕਲਾਂ ਆਉਂਦੀਆਂ ਨੇ। ਇਸ ਲਈ ਇਸ ਫੀਲਡ ਦੇ ਵਿੱਚ ਕੋਈ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਬਹੁਤ ਬੈਲੈਂਸ ਜਿਹੜੀ ਆ ਉਹਨੂੰ ਸੋਚ ਬਣਾ ਕੇ ਅਸੀਂ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਤੇ ਫਿਰ ਵੀ ਕਦੇ ਕਤਾਈ ਕਿਤੇ ਗਲਤੀ ਹੋ ਗਈ ਹੋਵੇ ਤਾਂ ਅਸੀਂ ਹਮੇਸ਼ਾ ਹੀ ਕਦੇ ਮਾਫ਼ੀ ਮੰਗਣ ਤੋਂ ਵੀ ਗਰੇਜ਼ ਨਹੀਂ ਕੀਤਾ। ਗਲਤੀ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਤੇ ਅਗਰ ਕਿਤੇ ਹੋਈ ਹੈ ਤੇ ਕੋਈ ਬੰਦਾ ਸੁਣ ਰਿਹਾ ਸੋਚਦਾ ਵੀ ਮੇਰੇ ਨਾਲ ਹੋਈ ਸੀ, ਤੇ ਅਸੀਂ ਹਮੇਸ਼ਾ ਕਹਿੰਦੇ ਹਾਂ ਬਈ ਉਹਦੇ ਲਈ ਅਸੀਂ ਹਮੇਸ਼ਾ ਸ਼ਮਾ ਪ੍ਰਾਰਥੀ ਹਾਂ, ਪਰ ਆਪਣੇ ਵੱਲੋਂ ਅਸੀਂ ਕੋਸ਼ਿਸ਼ ਰੱਖੀ ਹੈ ਵੀ ਇਹਨਾਂ ਚੀਜ਼ਾਂ ਤੋਂ ਜਿੱਥੇ ਅਸੀਂ ਬਿਜ਼ਨਸ ਤੋਂ ਤਾਂ ਬਣਾਉਂਦੇ ਹਾਂ, ਪਰ ਜੋ ਸਾਡਾ ਟੈਲੀਕਾਸਟ ਹੋ ਰਿਹਾ ਉਹਦੇ ਵਿੱਚ ਸਾਡਾ ਨਿੱਜੀ ਪ੍ਰੋਫਿਟ ਹੈ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਐਥੀਕਲੀ ਰੋਂਗ ਹੈ। ਬਿਲਕੁਲ ਠੀਕ ਗੱਲ ਹੈ, ਐਥੀਕਲੀ ਰੋਂਗ ਹੈ ਕਿ ਨਿੱਜੀ ਪ੍ਰੋਫਿਟ ਦੀ ਆਸ ਦੇ ਨਾਲ ਅਗਰ ਕੋਈ ਕੰਮ, ਕੋਈ ਇੰਟਰਵਿਊ ਜਾਂ ਕੋਈ ਚੀਜ਼ ਕਿਸੇ ਚੀਜ਼ 'ਤੇ ਚਲਾਈ ਜਾਂਦੀ ਹੈ। ਇਹੀ ਗੱਲ ਸਾਹ ਹਰਪ੍ਰੀਤ ਸਿੰਘ ਦਰਜੀ ਹੋਰੀ ਮੇਰੇ ਨਾਲ ਗੱਲ ਕਰ ਰਹੇ ਸਨ ਕਿ ਸਾਂਘਾ ਸਾਹਿਬ ਦੇ ਅੰਦਰ ਤੁਹਾਨੂੰ ਉਹ ਸ਼ਖਸੀਅਤ ਲੱਭੂਗੀ, ਔਰ ਉਹ ਆਪ ਕਹਿੰਦੇ ਸਨ ਕਿ ਸਾਰੇ ਚੈਨਲ ਜਿਹੜੇ ਮੀਡੀਆ ਦੇ ਨੇ ਇਹਨਾਂ ਨੂੰ ਇੱਕ ਮਾਲਾ 'ਚ ਪਰੋ ਕੇ ਅਸੀਂ ਸਕਾਰਾਤਮਕ ਗੱਲਾਂ ਕਰੀਏ ਤਾਂ ਹੀ ਅੱਗੇ ਵੱਧ ਸਕਦੇ ਹਾਂ। ਤੋ ਤੁਹਾਡੀਆਂ ਗੱਲਾਂ ਬਹੁਤ ਅੱਛੀਆਂ ਲੱਗੀਆਂ, ਮੈਨੂੰ ਲੱਗਦਾ ਸਾਡੇ ਮੀਡੀਆ ਵਾਲੇ ਵੀਰ ਅਗਰ ਕੋਈ ਸੁਣਦੇ ਪਏ ਹੋਣਗੇ ਤਾਂ ਜ਼ਰੂਰ ਇੱਥੋਂ ਚਾਨਣ ਪ੍ਰਾਪਤ ਕਰਨਗੇ। ਚੜ੍ਹਦੀ ਕਲਾ ਟਾਈਮ ਟੀਵੀ ਦੇ ਅਦਾਰੇ ਵੱਲੋਂ ਅਸੀਂ ਤੁਹਾਡੇ ਏਟੀਐਮ ਦੇ ਅਦਾਰੇ ਵਾਸਤੇ ਹਮੇਸ਼ਾ ਅਰਦਾਸ ਕਰਾਂਗੇ, ਚੜ੍ਹਦੀ ਕਲਾ ਵਿੱਚ ਰਹੋ ਔਰ ਸੱਚ ਦੀ ਆਵਾਜ਼ ਨੂੰ ਸੱਚੇ ਤਰੀਕੇ ਦੇ ਨਾਲ ਪੇਸ਼ ਕਰਦੇ ਰਹੋ। ਤੁਹਾਡੀ ਆਵਾਜ਼ ਹਮੇਸ਼ਾ ਗੂੰਜਦੀ ਰਹੇ ਔਰ ਲੋਕਾਂ ਦੀ ਆਵਾਜ਼ ਬਣ ਕੇ ਤੁਸੀਂ ਲੋਕਾਂ ਨੂੰ ਪਿਆਰ ਦਿੰਦੇ ਰਹੋ। ਇਹੀ ਸਾਡੀ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਹੈ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਹੈ। ਇਸ ਧਰਤੀ 'ਤੇ ਬੈਠੇ ਹੋਏ ਸਾਡੇ ਜਿਹੜੇ ਬੇ ਆਵਾਜ਼ ਲੋਕ ਨੇ ਉਹਨਾਂ ਦੀ ਆਵਾਜ਼ ਬਣ ਕੇ ਤੁਸੀਂ ਸਰਕਾਰਾਂ ਤੱਕ ਪਹੁੰਚਾਉਂਦੇ ਰਹੋ, ਚਾਹੇ ਰਾਜਨੀਤਿਕ ਪਾਰਟੀ ਕੋਈ ਹੋਵੇ, ਲੇਕਿਨ ਤੁਹਾਡੀ ਆਵਾਜ਼ ਜਿਹੜੀ ਹੈ ਗੂੰਜਦੀ ਰਹਿਣੀ ਚਾਹੀਦੀ ਹੈ ਔਰ ਅਸੀਂ ਤੁਹਾਡੀ ਸਫਲਤਾ ਵਾਸਤੇ ਹਮੇਸ਼ਾ ਅਰਦਾਸ ਕਰਦੇ ਰਹਾਂਗੇ। ਸੋ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਸੋ ਫਿਰ ਇੱਕ ਕਿਸੇ ਹੋਰ ਅਗਲੇ ਇੰਟਰਵਿਊ 'ਚ ਤੁਹਾਡੇ ਨਾਲ ਫਿਰ ਗੱਲਾਂ ਕਰਾਂਗੇ, ਕਰੀਏ ਦਿਲ ਦੀਆਂ ਗੱਲਾਂ ਅਗਲੇ ਪ੍ਰੋਗਰਾਮ 'ਚ ਅਗਲੇ ਇੱਕ ਨਵੇਂ ਮਹਿਮਾਨ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਆਪਣਾ ਧਿਆਨ ਰੱਖਿਓ, ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।